संगत टीवी देख रहे सारे दर्शकों का निघा स्वागत है। सारिआं नूं सति श्री अकाल। अज दे शो विच मेरे नाल जिहड़े सीनियर प्रोफेसर ने साडे खुशहाल सिंह जी, वो मेरे नाल ने। ते अज जिहड़ा मुद्दा जिहड़ा है कल दा, जिहड़ा प्रधानमंत्री नरेंद्र मोदी अपनी रैली वाली जगह ते क्यों नहीं पहुँच सके, उहनूं लैके तरह तरह की चर्चा है। कुछ दा कहना भी ये जाणबुझ के हैगा। पंजाब सरकार दा कहना कि साडे पार्ट दे उपर कोई अणगहली नहीं हुई। प्रधानमंत्री ने जिहड़ा बठिंडे तक वक्रे जहाज दे विच आउणा सी, उत्थों हैलीकॉप्टर तक हैलीकॉप्टर ते जिहड़ा फिरोजपुर जाना सी, बकायदा सानूं वह रूट दिता गया सी। अचानक बाद दे विच रूट बदलिया गया। इस गल नूं लै के प्रधानमंत्री इस गल तो जिहड़ी वह अपनी रैली वाली थां ते नहीं पहुँच सके, उहनूं लै के उन्होंने त्रिखा प्रतिक्रम किया सीगा कि आपके मुख्यमंत्री को कह देना कि मैं जान बचाकर आपके पास आ चुका हूँ। एयरपोर्ट पर पहुँचे, उस तरीके की उन्होंने भाषा वरती, वो तो लगता सी वो काफ़ी इस गल तो दुखी ने। इस मुद्दे नूं लैके तरह तरह दीआं चर्चावां ने, एक नहीं दो नहीं अनेक किस्म दीआं। बीजेपी पंजाब सरकार दे उपर उन्हें हमला खोलिया होया, हमला उहदा लगातार किया जा रहा भी ये पंजाब सरकार की नलायकी है, पंजाब सरकार रस्ता नहीं दे सकी, इस करके प्रधानमंत्री जिहड़ा बिना एड्रेस किए जिहड़ा वह वापस गए। पर जिहड़ा सीन रैली वाला जगह दा है, उत्थे खाली कुर्सियां ने। कैप्टन अमरिंदर सिंह उन्हां खाली कुर्सियां नूं संबोधन कर रहे ने, होर भी आगूआं ने खाली कुर्सियां नूं एड्रेस किया। मतलब कि ये गल नूं लै के वड्डी गल्लां आ रही ने कि रैली की जिहड़ी फेलियर है, इस करके बाकी दीआं घटनाक्रम उहनूं उहदी लाइट 'च ही होया। एक प्रेस साहब, ये तुसी की समझदे, तुहाडा की कहना, क्योंकि ये जिहड़ा एरिया जित्थे रुकण दा मामला होया, पीएम नूं रुकना पिया, वह 50 किलोमीटर के घेरे च आउंदा है, वह उत्थों बॉर्डर 35 किलोमीटर रह जांदा, ते बीएसएफ नूं 50 किलोमीटर का एरिया दिता गया होया, ते बीएसएफ की जिम्मेवारी नहीं सी बनदी। नाले जदों प्रधानमंत्री जांदे सारे जिहड़ा उहदी स्टेज ते किन्ने बैठना, किन्ने करना, किन्ने बोलना, यह सारा कुछ एनएसजी तय करदी है, तो जिहड़ी इंटरनल ब्यूरो आईबी ते होर एजेंसियां करदियां ने। इस करके राज सरकार दा रोल तो बहुत लिमिटेड जिहा रह जांदा, तो इस करके ये नहीं भी राज सरकार नूं मतलब इस मामले च जाणबुझ के कुछ जा रहा। की तुहाडा की कहना इस मुद्दे ते? जम्मू साहब जी, जिस तरह कल प्रधानमंत्री की रैली है जिहड़ी, असीं कह सकते हैं कि किसी ना किसी रूप च फलाप हुई है पंजाब दे विच। ते इस तो पहला जो मीडिया ने है बनाई हुई सी कि वह जिस तरीके दूजिया पार्टियां दे लीडर छड़ के जा रहे थे, कि इस तरह का क्रेज पैदा किया जा रहा कि बहुत कुछ पंजाब नूं देण वाले आ, बड़े बड़े विकास के प्रोजैक्ट है जिहड़े पंजाब च उन्होंने ऐलान करने हैं, तो सारा कुछ पिछे सीगा। तो हुण जिहड़ी गल हो गई कि उहदे कई कारण ने, उहदे जिहड़े वो फलाप हो गई रैली, वो नहीं हो सकी, जां की कारण ने? पहली गल तो ये, कई दिनों तो जम्मू साहब जी साडे मौसम विभाग ने भी ये अलर्ट किया होया कि पंजाब दे विच जिहड़ा मौसम है आने वाले दिनों विच ठीक नहीं है, तो उहदे बावजूद भी ये जिहड़ी रैली की गई, तो वह सारी रैली है जिहड़ी वाटर प्रूफ जिहड़े आ सिस्टम नहीं सी सारे दे विच। 70,000 बंदे दा कैपेसिटी दसदे है कि उस रैली दे विच सीगी। तो जिस तरीके नाल असी सच मान लीए, जिन्हें उन्होंने प्रबंध किए सी, जिहड़े दावे कर रहे आ कि जिन्नियां बसां आउणियां सी, जिन्नियां गड्डियां आउणियां सीगियां, जे सारियां भी आ जांदियां जिहड़ियां वो पंजाब सरकार दे उत्ते, पंजाब पुलिस दे उत्ते दोष लाउंदे आ कि उन्होंने रोक लईआं, नहीं आउण दित्तियां, किसानां दी मिली भुगत नाल उन्हां दा सारा कुछ हो गया, तो जे वो आ भी जांदियां तां 15,000 बंदा बनदा है उन्हां दे क्लेम मुताबक। 3400 गड्डियां दा कहा जांदा, 3440 या पता नहीं किन्नियां किन्नियां। हाँ जी, जे हरेक च 50 बंदे भी आउण तां तां फुल कैपेसिटी नाल भी आ जांदियां तां 15,000-20,000 तों वध बंदा नहीं सी हो सकदा। हुण उत्थे बंदा जिहड़ा आ वह वैसे जिहड़े विरोधी आ वह तो 700 कहिंदे आ, पर जिहड़े सारियां असीं एक निरपक्ष जिहा आइडिया लाणा होए तां 5,000 तों घट बंदा जिहड़ा उत्थे रैली दे विच सारे मिला के जिहड़ा वह शामिल होया। हुण किन्ने दिनां तों जिहड़े पंजाब दी बीजेपी है उहदे लीडर भी इहदियां तैयारियां कर रहे सीगे, इधर उधर सारा कुछ हो रहा सीगा, जां तां मैं कहिंदा जम्मू साहब जी ये जिहड़ी फेलियर हैगी है ये केंद्रीय एजेंसियां दी है, जिन्हां ने प्रधानमंत्री नूं सही पंजाब दे हालात नहीं दसे कि उन्हां दा बिना मंगां पर मन्निआं तो पंजाब दे लोकां दे पंजाब दे विच आउणा, लोकां दा किस तरह दा रिस्पोंस होएगा। दूजा कि सब तो वड्डा जिहड़ा किसान संघर्ष चलिआ आ
ਉਹਦਾ ਸਭ ਤੋਂ ਵੱਧ ਆਧਾਰ ਪੰਜਾਬ ਵਿੱਚ ਹੈ ਅਤੇ ਕੇਂਦਰੀ ਜਿਹੜੀਆਂ ਏਜੰਸੀਆਂ ਸੀਗੀਆਂ ਉਹਨਾਂ ਨੂੰ ਇਹ ਧਿਆਨ 'ਚ ਰੱਖਣਾ ਚਾਹੀਦਾ ਸੀਗਾ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚੋਂ ਪਹਿਲਾਂ ਬੀਜੇਪੀ ਦੇ ਲੀਡਰਾਂ ਨੂੰ ਜਿਨ੍ਹਾਂ ਨੇ ਵੜ ਨਹੀਂ ਦਿੱਤਾ ਉਹ ਹੁਣ ਰੈਲੀ 'ਤੇ ਕਿਸ ਤਰ੍ਹਾਂ ਕਾਮਯਾਬ ਹੋਣ ਦੇਣਗੇ ਇਹ ਵੀ ਜਿਹੜਾ ਆ ਸੀਗਾ। ਚਲੋ ਕਿਸਾਨਾਂ ਨੇ ਕੋਈ ਲੁੱਕ ਛਿਪ ਕੇ ਨਹੀਂ, ਜੰਮੂ ਸਾਹਿਬ ਪਹਿਲਾਂ ਉਹਨਾਂ ਦਾ ਐਲਾਨ ਕੀਤਾ ਹੋਇਆ ਸੀਗਾ ਅਸੀਂ ਵਿਰੋਧ ਕਰਨਾ ਆ। ਹਾਂਜੀ ਹਾਂਜੀ। ਅਤੇ ਇਹ ਵਿਰੋਧ ਦੇ ਚਲੋ ਜਿੱਥੋਂ ਤੱਕ ਪੰਜਾਬ ਦੀ CID ਨੇ ਜਾਂ ਦੂਜੇ ਡਿਪਾਰਟਮੈਂਟਾਂ ਨੇ ਵੀ ਮਾੜੇ ਮੋਟੇ ਪ੍ਰਬੰਧ ਕੀਤੇ ਹੋਏ ਸੀਗੇ, ਜਿਹੜੇ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ ਹੁਣ ਕੋਈ ਵੀ ਸਰਕਾਰ ਹੁੰਦੀ ਦੀ ਥਾਂ 'ਤੇ ਉਹ ਕੋਈ ਲੋਕਾਂ ਦੇ ਨਾਲ ਇਸ ਤਰ੍ਹਾਂ ਦੀ ਸਖਤੀ ਨਹੀਂ ਕਰ ਸਕਦੀ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਹੁੰਦਾ ਕਿ ਉੱਥੇ ਕੋਈ ਕੀ ਘਟਨਾ ਹੁੰਦੀ ਆ, ਉਹ ਕਿਹੜਾ ਰੂਪ ਧਾਰਨ ਕਰਦੇ। ਸੋ ਇਸ ਕਰਕੇ ਕੋਈ ਸਰਕਾਰ ਨਹੀਂ ਚਾਹੇਗੀ ਕਿ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਉਹ ਜਿਹੜੇ ਟਕਰਾਅ 'ਚ ਆ ਜਾਏ, ਖਾਸ ਕਰਕੇ ਕਿਸਾਨਾਂ ਦੇ ਟਕਰਾਅ 'ਚ ਜਿਹਨੇ ਇੱਕ ਸਾਲ ਐਡਾ ਵੱਡਾ ਸੰਘਰਸ਼ ਚੈਲੇਂਜ ਦਿੱਤਾ ਵੱਡੀ ਸਟੇਟ ਨੂੰ, ਕੇਂਦਰ ਸਰਕਾਰ ਨੂੰ, ਅਤੇ ਉਹਦੇ ਨਾਲ ਕੋਈ ਇੱਥੋਂ ਦੀ ਸਟੇਟ ਦੀ ਸਰਕਾਰ ਕੋਈ ਉਹਨਾਂ ਨਾਲ ਜੋ ਜੇਤੂ ਹੋ ਕੇ ਉਹ ਨਿਬੜੇ ਆ, ਕਿਸਾਨ ਨਿਕਲ ਕੇ ਆਏ ਆ, ਉਹਨਾਂ ਦੇ ਨਾਲ ਕੋਈ ਪੰਜਾਬ ਦੀ ਸਰਕਾਰ ਪੰਗਾ ਲੈ ਕੇ ਉਹ ਨਹੀਂ ਸੀ ਲੈ ਸਕਦੀ। ਦੂਜਾ ਆ ਕਿ ਉਹ 20 ਮਿੰਟ ਤੱਕ ਪਹਿਲਾਂ ਤੇ 20 ਮਿੰਟ ਉੱਤੇ ਰੁਕੇ ਆ, ਉਹਨਾਂ ਨੂੰ ਵੇਟ ਕੀਤੀ ਆ, ਬਠਿੰਡੇ ਰੁਕੇ, ਮੀਂਹ ਪੈ ਰਿਹਾ ਸੀਗਾ, 20-25 ਮਿੰਟ ਜਿਹੜੀ ਆ ਉਹ ਵੇਟ ਕੀਤੀ ਗਈ। ਇਹਦਾ ਮਤਲਬ 20-25 ਮਿੰਟ ਤੱਕ ਪਹਿਲਾਂ ਜਿਹੜਾ ਪ੍ਰੋਗਰਾਮ ਸੀ ਉਹ ਪ੍ਰਧਾਨ ਮੰਤਰੀ ਦਾ ਹੈਲੀਕਾਪਟਰ ਰਾਹੀਂ ਜਾਣ ਦਾ ਸੀਗਾ। ਹਾਂਜੀ ਹਾਂਜੀ। ਅਤੇ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵਿੱਚ ਇਹ ਹੋ ਸਕਦਾ ਕਿ ਵੀਰੀ ਹੋ ਵੀ ਹੁੰਦਾ ਹੈ ਆਪਣਾ ਜੰਮੂ ਸਾਹਿਬ ਜੀ ਕਿ ਉਹ ਜਿਹੜੇ ਲੱਗੇ ਹੋਏ ਆ ਸਿਕਿਉਰਿਟੀ ਦੇ ਵਿੱਚ ਬੰਦੇ ਹੁੰਦੇ ਆ ਉੱਥੋਂ ਕਿਸੇ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਤੋਂ ਗੱਲ ਲੀਕ ਹੋ ਕੇ ਕਿਸਾਨਾਂ ਤੱਕ ਪਹੁੰਚ ਗਈ ਹੋਵੇ। ਪਰ ਇਹ ਤਾਂ ਅਸੀਂ ਦੱਸਦੇ ਕਈ ਦਿਨਾਂ ਤੋਂ ਕਿਸਾਨ ਨੇ ਜਿਹੜੇ ਉੱਥੇ ਧਰਨਾ ਲਾਈ ਖੜੇ ਸੀਗੇ, ਇਹ ਵੀ ਜਿਹੜਾ ਕਈ ਇਹਦੇ ਕਈ ਪੱਖ ਹੋ ਸਕਦੇ ਆ। ਪਰ ਜੇ ਇਹ ਵੀ ਹੋਇਆ ਤਾਂ ਇਹਦੇ ਵਿੱਚ ਵੀ ਕੇਂਦਰ ਦੀਆਂ ਏਜੰਸੀਆਂ ਦੀ ਫੇਲੀਅਰ ਹੈ, ਉਹ ਨਹੀਂ ਦੱਸ ਸਕੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਤੁਹਾਡਾ ਜਿਹੜਾ ਆ ਉੱਥੇ ਕਿਸਾਨ ਜਿਹੜੇ ਆ ਉਹ ਰਸਤਾ ਰੋਕਣਗੇ, ਅਤੇ ਉਸ ਰਸਤੇ ਤੋਂ ਅਸਲ 'ਚ ਜੇਲ੍ਹ ਕਰਨ ਜੰਮੂ ਸਾਹਿਬ ਦੇ ਲੋਕ ਹੁੰਦੇ। ਦੇਖੋ ਮੈਂ ਇਹ ਤੋਂ ਵੱਡਾ ਸਵਾਲ ਹੈ ਵੀ PM ਦਾ ਜਿਹੜਾ ਦੌਰਾ ਉਹ ਬਾਈ ਬਠਿੰਡੇ ਤੋਂ ਅੱਗੇ ਹੈਲੀਕਾਪਟਰ ਸੀ, ਹੈਲੀਕਾਪਟਰ ਵੀ ਜਿਹੜਾ ਦੇਸ਼ ਦਾ ਸਭ ਤੋਂ ਬਿਹਤਰੀਨ MI-17 ਉਹਦੇ 'ਚ ਜਾਣਾ ਸੀ, ਉਹਨਾਂ ਨੇ ਹੈਲੀਕਾਪਟਰ 'ਚ ਕਿਉਂ ਨਹੀਂ ਗਏ, ਰਸਤਾ ਕਿਉਂ ਚੁਣਿਆ ਗਿਆ? ਇਹ ਤਾਂ ਜੰਮੂ ਸਾਹਿਬ ਜੀ ਇਹੀ ਦੱਸਦੇ ਨਾ ਕਿ ਮੌਸਮ ਖਰਾਬ ਹੋ ਗਿਆ, ਉਸ ਮੌਸਮ ਖਰਾਬ ਦੇ ਰਾਹੀਂ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਸੜਕ ਰਾਹੀਂ ਜਾਣਾ ਆ। ਇਹਦੇ ਵਿੱਚ ਤਾਂ ਹੁਣ ਇਹਦੇ ਪੋਲੀਟੀਕਲ ਕਾਰਨ ਵੀ ਹੋ ਸਕਦੇ ਆ ਕਿ ਜਿਹੜੀ ਫੇਲ ਹੋਈ ਰੈਲੀ ਹੈ ਉਹਦਾ ਜਿਹੜਾ ਭਾਂਡਾ ਆ ਉਹ ਪੰਜਾਬ ਸਰਕਾਰ ਦੇ ਸਿਰ ਜਿਹੜਾ ਭੰਨਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਦੀ ਪੋਲੀਟੀਕਲ ਵਿਰੋਧੀ ਇੱਥੇ ਕਾਂਗਰਸ ਪਾਰਟੀ ਹੈ, ਅਤੇ ਕਾਂਗਰਸ ਪਾਰਟੀ ਦੇ ਕੋਲ ਵੀ ਐਡਾ ਵੱਡਾ ਆਧਾਰ ਨਹੀਂ ਹੈਗਾ ਪੰਜਾਬ ਦੇ ਵਿੱਚ ਕਿ ਉਹ ਪ੍ਰਧਾਨ ਮੰਤਰੀ ਦੀ ਰੈਲੀ ਨੂੰ ਫਲਾਪ ਕਰ ਸਕੇ, ਕਿਉਂਕਿ ਉਹ ਜੇ ਇੰਨੇ ਜੋਗੀ ਹੋਵੇ ਤਾਂ ਉਹ ਆਪਣਾ ਸਰਕਾਰ ਹੀ ਬਣਾ ਲੇਗੀ, ਉਹ ਉਨੀ ਸਮਰੱਥਾ ਨਹੀਂ ਹੈ। ਇਹ ਸਿਰਫ ਜਿਹੜੀ ਹੈ ਪੋਲੀਟੀਕਲ ਕਾਰਨਾਂ ਕਰਕੇ ਇੱਕ ਦੂਜੇ ਨੂੰ ਘਸੀਟਣ ਦੀ ਗੱਲ ਹੈ, ਅਸਲ 'ਚ ਉਹ ਭਾਂਡਾ ਭੰਨਣਾ ਆ। ਉਹ ਐਕਚੁਲੀ ਤਾਂ ਇਹ ਆ ਕਿ ਜਿਹੜੀ ਕਿਸਾਨ ਲੀਡਰਸ਼ਿਪ ਹੈ ਨਾ, ਜਿਹੜੀ ਆਪਣੀ BJP ਦੀ ਲੀਡਰਸ਼ਿਪ ਹੈ, ਅਤੇ ਪਲੱਸ ਜਿਹੜੀਆਂ ਉਹਦੀਆਂ ਸਹਿਯੋਗੀ ਦੋ ਪਾਰਟੀਆਂ ਸੀਗੀਆਂ, ਅਮਰਿੰਦਰ ਸਿੰਘ ਦੀ ਲੋਕ ਕਾਂਗਰਸ ਜਿਹੜੀ ਪੰਜਾਬ ਲੋਕ ਕਾਂਗਰਸ, ਅਤੇ ਢੀਂਡਸਾ ਅਕਾਲੀ ਦਲ, ਜਿਨ੍ਹਾਂ ਨੇ ਇਹਦੇ ਵਿੱਚ ਸਪੋਰਟ ਕਰਨੀ ਸੀ ਉਹਨਾਂ ਨੂੰ, ਉਹ ਸਾਰੇ ਆ ਜਿਹੜੇ ਉਹ ਉਮੀਦਾਂ ਦੇ ਉੱਤੇ ਖਰਾ ਨਹੀਂ ਉਤਰ ਸਕੇ। ਮੈਨੂੰ ਤਾਂ ਇਹ ਪਤਾ ਲੱਗਾ ਭਰਾ ਸਾਹਿਬ, ਜਿਹੜੇ ਈਵਨ ਸਥਾਨਕ ਜਿਹੜੇ ਸਾਬਕਾ ਮੰਤਰੀ ਹੈ ਅਤੇ ਜਿਹੜੇ ਗੁਰੂ ਹਰ ਸਾਹਿਬ ਤੋਂ MLA ਨੇ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਨੇ ਬੜੀਆਂ ਥਾਵਾਂ 'ਤੇ ਬੱਸਾਂ ਭੇਜੀਆਂ ਅਤੇ ਲੋਕਾਂ ਨੇ ਉਹਨਾਂ ਬੱਸਾਂ ਦੇ ਉੱਪਰ ਚੜ੍ਹਨ ਤੋਂ ਨਾ ਕਰ ਦਿੱਤੀ। ਪਿੰਡਾਂ ਦੇ ਵਿੱਚ ਬੱਸਾਂ ਆਈਆਂ ਜੰਮੂ ਸਾਹਿਬ ਜੀ, ਅਤੇ ਲੋਕਾਂ ਨੇ ਬੇਰੰਗ ਜਿਹੜੀਆਂ ਉਹ ਵਾਪਸ ਕਰਤੀਆਂ, ਕਿਉਂਕਿ ਅਸੀਂ ਜਾਣਦੇ ਹਾਂ ਅਸੀਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਹਾਂ, ਪਿੰਡਾਂ ਦੇ ਵਿੱਚ ਹੁਣ BJP ਦਾ ਕੋਈ ਆਧਾਰ ਨਹੀਂ, ਪਹਿਲਾਂ ਵੀ ਨਹੀਂ ਸੀਗਾ ਪਿੰਡਾਂ ਦੇ ਵਿੱਚ, ਤਾਂ ਉਹਨੂੰ ਅਕਾਲੀ ਦਲ ਹੀ ਮਾੜਾ ਮੋਟਾ ਲੈ ਕੇ ਗਿਆ ਸੀ ਪਿੰਡਾਂ ਦੇ ਵਿੱਚ ਜਿੰਨਾ ਕੁ ਲੈ ਕੇ ਗਿਆ ਆ, ਅਤੇ ਹੁਣ ਅਕਾਲੀ ਦਲ ਦੀ ਆਪਣੀ ਕੋਈ ਜ਼ਮੀਨ ਨਹੀਂ, ਅਤੇ ਉਹਦੇ ਆਧਾਰ 'ਤੇ ਤਾਂ ਮਤਲਬ ਵੈਸੇ ਵੀ ਵਿਰੋਧ ਇੱਕ ਵਿਰੋਧ 'ਚ ਖੜਿਆ ਅਕਾਲੀ ਦਲ, ਅਤੇ ਉੱਥੋਂ ਕੋਈ ਉਮੀਦ ਨਹੀਂ ਸੀ ਕੀਤੀ ਜਾ ਸਕਦੀ, ਅਤੇ ਸ਼ਹਿਰਾਂ ਦੇ ਵਿੱਚੋਂ ਜਿੱਥੋਂ ਉਮੀਦ ਸੀਗੀ ਜਾਂ ਕੁਛ ਮਾਝੇ ਦਾ ਏਰੀਆ ਆ ਗੁਰਦਾਸਪੁਰ ਅਤੇ ਪਠਾਨਕੋਟ ਜਿੱਥੋਂ ਉਹਨਾਂ ਨੂੰ ਉਮੀਦ ਸੀਗੇ ਪਹਾੜਾਂ ਦੇ ਨਾਲ ਲੱਗਦਾ ਹਿਮਾਚਲ ਦੇ ਨਾਲ ਲੱਗਦਾ ਏਰੀਆ ਆ, ਉੱਥੋਂ ਕੁਝ ਗੱਡੀਆਂ ਆਉਣੀਆਂ ਸੀਗੀਆਂ ਜਿਹੜੀਆਂ ਕਿਸੇ ਨਾ ਕਿਸੇ ਕਾਰਨ ਕਰਕੇ ਉੱਥੇ ਨਹੀਂ ਆ ਸਕੀਆਂ। ਰਸਤੇ ਥਾਂ ਥਾਂ 'ਤੇ ਕਿਸਾਨਾਂ ਨੇ ਵੀ ਜਿਹੜੇ ਆ ਉਹ ਰਸਤੇ 'ਚ ਜਾਮ ਲਾਏ ਹੋਏ ਸੀਗੇ, ਹੋਰ ਸਕਿਉਰਿਟੀ ਦੇ ਰੀਜ਼ਨ ਵੀ ਹੋ ਸਕਦੇ ਜਿਹੜੀਆਂ ਨਹੀਂ ਆ ਸਕੀਆਂ ਉੱਥੋਂ, ਅਤੇ ਪਰੰਤੂ ਜੇ ਸਾਰੀਆਂ ਆ ਵੀ ਜਾਂਦੀਆਂ ਤਾਂ ਫਿਰ ਵੀ ਜਿਹੜੀ ਆ ਕੋਈ ਕਾਮਯਾਬ ਰੈਲੀ ਨਹੀਂ ਸੀ ਹੋ ਸਕਦੀ। ਇਹ ਸਿਰਫ ਇੱਕ ਪ੍ਰਚਾਰ ਅਤੇ ਪ੍ਰਸਾਰ ਹੀ ਇਵੇਂ ਦਾ ਕੀਤਾ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਬਹੁਤ ਕੁਛ ਪੰਜਾਬ ਨੂੰ ਦੇਣ ਆ ਰਹੇ ਆ, ਕਦੀ ਗੱਲਾਂ ਚੱਲਦੀਆਂ ਸੀ ਮੀਡੀਆ ਚੰਡੀਗੜ੍ਹ ਦਾ ਐਲਾਨ ਕਰ ਦੇਣਗੇ, ਦੋ ਜਿਹੜੇ ਆ ਉਹਨਾਂ ਨੇ ਵੱਡੇ ਹਸਪਤਾਲ ਹੁਸ਼ਿਆਰਪੁਰ ਅਤੇ ਕਪੂਰਥਲਾ ਦੇ ਵਿੱਚ ਅਨਾਊਂਸ ਕਰਨੇ ਸੀ, ਹੋਰ ਵੀ ਜੋ ਕੁਛ ਕਰਨਾ ਸੀਗਾ, ਅਤੇ ਉਹ ਇੱਕ ਪੰਜਾਬ ਦੇ ਵਿੱਚ ਇਹ ਉਮੀਦ ਦੀ ਪੈਦਾ ਕਰਨ ਕੀਤੀ ਜਾ ਰਹੀ ਸੀਗੀ।
ਤੇ ਉਹ ਮੈਨੂੰ ਲੱਗਦਾ ਉਹ ਦੇਣਾ ਤਾਂ ਵੈਸੇ ਵੀ ਨਹੀਂ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਕੁਛ। ਜੇ ਮੰਨ ਲਓ ਇਹ ਗੱਲ ਸੱਚ ਵੀ ਹੋਵੇ, ਕਿਸਾਨਾਂ ਨੇ ਉਹਨਾਂ ਨੂੰ ਰਸਤਾ ਰੋਕਤਾ ਇਸ ਕਰਕੇ ਉਹ ਜਿਹੜੇ ਪ੍ਰੋਗਰਾਮ ਨਹੀਂ ਕਰ ਸਕੇ, ਤਾਂ ਪੰਜਾਬ ਦੇ 3.25 ਕਰੋੜ ਬੰਦਿਆਂ ਦਾ ਕੀ ਕਸੂਰ ਹੈ? ਉੱਥੇ ਮੰਨ ਲਓ 1,350 ਬੰਦਾ ਸੀ ਜਿਹਨੇ ਰੋਕਿਆ ਆ, ਅਤੇ ਬਾਕੀ ਜਿਹੜੇ ਆ ਲੋਕ ਨੇ ਜਿਹੜੇ ਉਹਨਾਂ ਤੋਂ ਜਿਹੜੀਆਂ ਸਹੂਲਤਾਂ ਮਿਲਣੀਆਂ ਸੀਗੀਆਂ ਉਹਨਾਂ 300 ਬੰਦਿਆਂ ਕਰਕੇ ਸਾਰੇ ਪੰਜਾਬ ਦੀਆਂ ਸਹੂਲਤਾਂ ਕੱਟ ਦੇਣੀਆਂ, ਸਾਰੇ ਦੇਸ਼ ਦੀਆਂ ਸਹੂਲਤਾਂ ਕੱਟ ਦੇਣੀਆਂ, ਇਹ ਕੋਈ ਰਾਜਨੀਤਿਕ ਪੈਂਤੜੇ ਵਜੋਂ ਵੀ ਬਹੁਤਾ ਠੀਕ ਨਹੀਂ ਹੈਗਾ। ਸੋ ਇਹ ਲੱਗਦਾ ਕਿ ਇਹਦੇ ਵਿੱਚ ਜਿਹੜੀ ਆਪਣੀ ਪੋਲੀਟੀਕਲ ਫੇਲੀਅਰ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਂ ਦੱਸੋ ਜੀ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਮੇਰਾ ਨਾਂ ਹਰਜੀਤ ਸਿੰਘ ਆ ਜੀ, ਹਰਜੀਤ ਪਰਮਾਰ। ਹਾਂ ਜੀ ਹਾਂ ਜੀ, ਮੈਂ ਇੱਥੇ ਕੁਇੰਟਲੀ ਤੋਂ ਬੋਲਦਾ। ਠੀਕ ਹੈ ਜੀ, ਕਰੋ ਜੀ ਗੱਲ। ਜਿਹੜਾ ਤੁਸੀਂ ਮੁੱਦਾ ਰੱਖਿਆ ਬਹੁਤ ਵਧੀਆ ਰੱਖਿਆ, ਇਹ ਜਿਹੜਾ ਕੰਮ ਜੋ ਵੀ ਹੋਇਆ ਸਾਰਾ ਪ੍ਰੀ ਪਲੈਨ ਕੰਮ ਸੀਗਾ ਜੀ ਇਹ। ਅੱਛਾ ਜੀ। ਇਹ ਜਿਸ ਟਾਈਮ ਬਠਿੰਡੇ ਏਅਰਪੋਰਟ ਤੇ ਸਾਡੇ ਮਨਪ੍ਰੀਤ ਸਾਹਿਬ ਜੀ ਉਹਨਾਂ ਨੂੰ ਮਿਲਣ ਜਾਂਦੇ ਆ, ਹਾਂ ਜੀ ਹਾਂ ਜੀ, ਤੇ ਆਪਣੇ ਮੋਦੀ ਸਾਹਿਬ ਨੂੰ ਉਸ ਲਈ ਪਤਾ ਲੱਗ ਜਾਂਦਾ ਵੀ ਬਾਰਿਸ਼ ਬਹੁਤ ਹੋ ਰਹੀ ਆ, ਪੰਡਾਲ ਸਾਰਾ ਖਾਲੀ ਆ। ਹਾਂ ਜੀ। ਤੇ ਜਿਸ ਟਾਈਮ ਫਿਰ ਉਹ ਜਿਹੜੇ ਪੁਲ ਤੇ ਆ ਕੇ ਰੁਕਦੇ ਆ ਜਿੱਥੇ ਕਹਿੰਦੇ ਵੀ ਮੋਹਰੇ ਕਿਸਾਨਾਂ ਨੇ ਦੂਜਾ ਲਾਇਆ, ਹਾਂ ਜੀ, ਉਹ ਕਿਸਾਨਾਂ ਨੂੰ ਵੀ ਨਹੀਂ ਪਤਾ ਵੀ ਇਸ ਰਾਸਤੇ ਤੇ ਮੋਦੀ ਆ ਰਿਹਾ। ਹਾਂ ਜੀ ਹਾਂ ਜੀ ਹਾਂ ਜੀ। ਤੇ ਪਿੱਛੋਂ ਇਹਨਾਂ ਨੇ ਇਹੋ ਜਿਹੀ ਗੇਮ ਚਲਾਈ ਪਰ ਉਹ ਕੁਦਰਤੀ ਇਹਨਾਂ ਦੀ ਪੁੱਠੀ ਪੈ ਗਈ। ਅੱਛਾ। ਉਹ ਜਿਹੜਾ ਪੁਲ ਤੇ ਜਿੱਥੇ ਖੜੇ ਆ ਨਾ, ਉਹ ਪੁਲ ਦੇ ਉੱਤੇ ਨਾਲੇ ਪਿੱਛੇ 100 ਮੀਟਰ ਦੇ ਇੱਕ ਘਰ ਆ। ਹਾਂ ਜੀ। ਉਹ ਘਰ ਵਾਲੇ ਵੀਡੀਓ ਬਣਾ ਰਹੇ ਸੀ ਉਸ ਟਾਈਮ, ਉਹ ਵੀਡੀਓ ਦੇ ਵਿੱਚ ਜਿੱਥੇ ਇਹਦੀਆਂ ਗੱਡੀਆਂ ਖੜੀਆਂ ਆ, ਪਿੱਛੋਂ 10-12 ਬੰਦੇ ਆਉਂਦੇ ਆ ਮੋਦੀ ਦੇ ਝੰਡੇ ਲੈ ਕੇ, ਜਿਹੜੇ ਕਹਿ ਰਹੇ ਆ ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਦਾਸ ਮੋਦੀ ਜਿੰਦਾਬਾਦ। ਤੇ ਉਹ ਜਿਹੜੇ ਵੀਡੀਓ ਬਣਾਉਣ ਵਾਲੇ ਆ ਉਹ ਉਹਨਾਂ ਨੂੰ ਫਿਰ ਮੁਰਦਾਬਾਦ, 3 ਵਾਰੀ ਨੀ ਉਹਦੇ ਵਿੱਚ ਮੁਰਦਾਬਾਦ ਦਾ ਵੀ ਆਵਾਜ਼ ਆਉਂਦੀ ਆ, ਮੁਰਦਾਬਾਦ ਜਿਹੜੀ ਆਵਾਜ਼ ਆਉਂਦੀ ਆ ਉਹ ਜਿਹੜੇ ਵੀਡੀਓ ਬਣਾ ਰਹੇ ਸੀ ਉਹੀ ਲਾ ਰਹੇ ਸੀ। ਸੋ ਗੇਮ ਬਹੁਤ ਤਕੜੀ ਸੀ ਬਣਾਈ ਸੀ ਵੀ ਚਲੋ ਸਾਡੀ ਰੈਲੀ ਤਾਂ ਫੇਲ ਹੋ ਗਈ ਆ, ਲੋਕ ਆਏ ਨੇ ਹਨਾ, ਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਉੱਤੇ ਜਾਂ ਪੰਜਾਬ ਦੀ ਸਰਕਾਰ ਦੇ ਉੱਤੇ ਭਾਂਡਾ ਭਰ ਦੇਈਏ। ਠੀਕ ਠੀਕ। ਪਰ ਉਹ ਵੀਡੀਓ ਸਾਹਮਣੇ ਆਉਣਾ ਇਹ ਸਾਰੇ ਨੰਗੇ ਹੋ ਗਏ ਆ। ਠੀਕ ਹੈ। ਹਾਂਜੀ ਹਾਂਜੀ, ਫਰਕ ਤਾਂ ਪੈਂਦਾ ਹੀ ਹੈ। ਹਾਂਜੀ ਹਾਂਜੀ ਹਾਂਜੀ, ਫਰਕ ਹੁਣ ਇੱਦਾਂ ਵੀ ਚਲੋ ਅਸੀਂ ਭਾਵੇਂ ਕਿਸੇ ਵੀ ਪਾਰਟੀ ਨਾਲ ਜੁੜੇ ਹੋਈਏ, ਜਿਵੇਂ ਪੰਜਾਬ ਦੀ ਗੱਲ ਆਉਂਦੀ ਹੈ ਅਸੀਂ ਪੰਜਾਬ ਪੰਜਾਬੀਅਤ ਨਾਲ ਜੁੜੇ ਹਾਂ, ਪੰਜਾਬ ਦੀ ਗੱਲ ਕਰਾਂਗੇ, ਸਾਨੂੰ ਨੀ ਮਤਲਬ ਚੰਨੀ ਨਾਲ ਜਾਂ ਕਿਸੇ ਹੋਰ ਨਾਲ। ਠੀਕ। ਪਰ ਇਹ ਆ ਵੀ ਇਹਨਾਂ ਨੇ ਜਾਣ ਬੁੱਝ ਕੇ ਸਾਰੇ ਭੰਬਲ ਭੂਸੇ ਚ ਪਾਤਾ ਜੀ, ਉਹ SSB ਨੂੰ ਉਹਨਾਂ ਦਾ ਹਾਲਾਂਕਿ ਕਸੂਰੇ ਨੀ, ਕਿਸਾਨਾਂ ਨੇ ਤਾਂ 3 ਦਿਨ ਪਹਿਲਾਂ ਤਾਂ ਕਿਹਾ ਵੀ ਅਸੀਂ ਇਹ ਰੈਲੀ ਰੋਕਣੀ ਆ। ਹਾਂਜੀ ਹਾਂਜੀ ਹਾਂਜੀ, ਹਰ ਇੱਕ ਬੰਦੇ ਆਪਣਾ ਅਧਿਕਾਰ ਆ। ਵੈਸੇ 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 ਤਾਂ ਨਾ ਰੋਕਦੇ ਤੇ ਚੰਗਾ ਹੁੰਦਾ, ਪ੍ਰਧਾਨ ਮੰਤਰੀ ਉੱਥੇ ਜਾਂਦੇ ਖਾਲੀ ਕੁਰਸੀਆਂ ਨੂੰ ਐਡਰੈਸ ਕਰ ਦਿੰਦੇ, ਕੈਪਟਨ ਅਮਰਿੰਦਰ ਸਿੰਘ ਵੀ ਤਾਂ ਖਾਲੀ ਕੁਰਸੀਆਂ ਨੂੰ ਐਡਰੈਸ ਕਰ ਹੀ ਰਹੇ। ਵੀਰ ਜੀ ਇਹੀ ਤਾਂ ਗੱਲ ਆ, ਤਦੀ ਤਾਂ ਫਿਲਮ ਬਣਾਈ ਆ, ਰੋਕਿਆ ਕਿਹੜੇ ਨੇ ਤੁਸੀਂ? ਦੇਖਿਆ ਕਿਸੇ ਨੇ ਰੋਕਿਆ ਉੱਥੇ? ਉਹ ਤਾਂ ਫਿਲਮ ਬਣਾਈ ਆ। ਹਾਂਜੀ ਠੀਕ। ਉਹਨਾਂ ਨੂੰ ਪਤਾ ਵੀ ਮੋਹਰੇ ਤਾਂ ਖਾਲੀ ਕੁਰਸੀਆਂ, ਅਸੀਂ ਮੈਂ ਇੱਕ ਅਹੰਕਾਰੀ ਦੇਸ਼ ਦਾ ਰਾਜਾ ਆ ਤੇ ਏਦਾਂ ਕਿੱਦਾਂ ਗੱਲ ਬਣੋ ਹਨਾ। ਠੀਕ ਹੈ ਜੀ। ਨਹੀਂ ਤਾਂ ਇਹ ਨੀ ਸਾਡੇ ਪੰਜਾਬ ਨੂੰ ਤੇ ਸਾਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਅੱਜ ਤੱਕ, 7.5 ਸਾਲ ਹੋ ਗਏ, ਅੱਗੇ ਤੁਹਾਨੂੰ ਕਿੰਨੇ ਕੁ ਪੈਕੇਜ ਮਿਲ ਗਏ ਜਿਹੜੇ ਹੁਣ ਮਿਲਦੇ ਤੇ ਇਹ ਤਾਂ ਬਸ ਸਿਰਫ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ, ਆਪਣੇ ਦਰਸ਼ਕ ਵੀ ਦੱਸ ਰਹੇ ਸੀਗੇ। ਦੂਸਰਾ ਪੱਖ ਇਹ ਹੈ ਕਿ ਹੁਣ ਹੋਰ ਵੀ ਬਹੁਤ ਕੁਛ ਜਿਹੜਾ ਆ ਇਹਦੇ ਨਾਲ ਸਪਸ਼ਟ ਹੁੰਦਾ ਆ। ਮੇਨ ਹੈ ਕਿ ਜਿਹੜੀ ਪਾਰਟੀ ਕਲੇਮ ਕਰਦੀ ਸੀ ਕਿ ਪੰਜਾਬ ਹਤੈਸ਼ੀ ਹੈ, ਹਾਂਜੀ ਹਾਂਜੀ, ਤੇ ਪੰਜਾਬ 'ਚ ਸਰਕਾਰ ਬਣਾਉਣ ਦਾ ਦਾਵਾ ਕਰ ਰਹੀ ਸੀ ਉਹ ਆਮ ਆਦਮੀ ਪਾਰਟੀ ਹੈ, ਇਸ ਨੂੰ ਲੈ ਕੇ ਜੋ ਉਹਨਾਂ ਦਾ ਪ੍ਰੈਸ ਸਾਹਿਬ ਜੇ ਜਿਹੜਾ ਉਹ ਪੈਕੇਜ ਦੀ ਗੱਲ ਕਰਦੇ ਆ, ਜਿੱਥੇ ਉਹ ਰੁਕੇ ਸੀਗੇ ਉਹਨਾਂ ਕੋਲ ਇੰਨਾ ਕੁ ਸਿਸਟਮ ਪ੍ਰਧਾਨ ਮੰਤਰੀ ਕੋਲ ਹੁੰਦਾ ਅੱਜ ਕੱਲ੍ਹ, ਉਹ ਕਿਸੇ ਥਾਂ ਤੋਂ ਵੀ ਉਹ ਐਡਰੈਸ ਕਰ ਸਕਦੇ ਸੀ, ਉੱਥੋਂ ਹੀ ਉਹ ਪੈਕੇਜ ਦਾ ਐਲਾਨ ਕਰ ਸਕਦੇ ਸੀਗੇ ਉਹ, ਕਿਉਂਕਿ ਉਹਨਾਂ ਕੋਲ ਇੱਕ ਪੂਰਾ ਸਿਸਟਮ ਹੁੰਦਾ, ਉਹ ਦੁਨੀਆਂ ਦੇ ਕਿਸੇ ਕੋਨੇ 'ਚ ਕਿਸੇ ਨਾਲ ਵੀ ਗੱਲ ਕਰ ਸਕਦੇ ਆ। ਉਹਨਾਂ ਨੇ ਇਹ ਜੇ ਉਹਨਾਂ ਨੂੰ ਲੱਗਦਾ ਸੀ ਵੀ ਪੰਜਾਬ ਨੂੰ ਆਹ ਗੱਲਾਂ ਤਾਂ ਆਪਾਂ ਦੇਣੀਆਂ ਨੇ, ਉਹ ਉੱਥੋਂ ਉਹਨਾਂ ਨੂੰ ਅਨਾਊਂਸ ਕਰਨੀਆਂ ਚਾਹੀਦੀਆਂ ਸੀਗੀਆਂ।
जी बिल्कुल जम्मू जी वो तो पहला ही कर देंगे, उत्थ दिल्ली भी कर सकते सीगे, पर उन्होंने नहीं सी करनिया। कारण है कि पंजाब विच वो एक सोच रहे थे कि बीजेपी नू कोई जड़ी सत्ता दे विच हिस्सेदारी मिलती है तां तां वो कोई लारा लूरा लाउंदे, नहीं तो पंजाब प्रति उन्हां दी पॉलिसी जड़ी पहला चली आ रही 50 साल 60 साल तो स्टेट की पॉलिसी चली आ रही है उही पॉलिसी पंजाब प्रति बीजेपी ने कोई बदली नहीं, उहदे विच सगों होर जिस तरह के सारे देश दे विच हालात पैदा हो रहे हैं जिस तरह का उन्हां दा जिथे उन्हां दी सरकार नहीं हैगी वो भावें यूपी दे विच भी देखो किस तरह हुण चल रहा है आ वो दूजे विरोधी पार्टियों को बदनाम करन तक कित्थों तक जाते हैं जो सारे देश दे विच एक माहौल सिरजा जा रहा खास करके घट गिनती लोगों के खिलाफ तो उहदे विच कोई पंजाब दे विच असी इन्ने कोई बहुतियां वड्डियां उम्मीदां नहीं हैगियां, परंतु जिहड़ा हैगा आ वो नहीं है भी ये तो सिर्फ जिस तरह दर्शक भी कह रहे हैं कि भांडा भन्नण दी गल सीगी वो भांडा पंजाब नूं होर बदनाम करना चाहते हैं कि पंजाब दे विच जिहड़ा जम्मू जी एक पंजाब दी एक पहचान है कि इन्हां ने कदी अपने दुश्मन नूं भी जदों उन्हां ते आया तो उहदे नाल जिहड़ा विहार किया वो माड़ा विहार नहीं किया। असीं जाणदे हैं कि जिस अबदाली ने दरबार साहब नूं ढाया सी हरिमंदर साहब नूं पूरिया सी उहदा चाचा ते उहनां दीआं औरतां सिखां ने गिरफ़्तार कर लिया सीगियां, वो लास्ट पलटन दे सिर दे उत्ते टोकरे रख के दरबार साहब अमृतसर का सारा जिहड़ा भरिया सीगा गंध उह साफ कराया सी उहनां तों, परंतु उहनां दी सेफ जिथे उन्होंने कहा जम्मू कश्मीर ते उन्होंने जाना चाहिए उस समय उत्थे मुसलमान राज करदे सीगे उत्थे उहनां नूं सेफ पहुँचा के आए सी। सिखां ने कदी भी ਜਿਹੜੇ ਉਹ ਕਿਸੇ 'ਤੇ ਨਿਹੱਥੇ 'ਤੇ ਬਜ਼ੁਰਗ 'ਤੇ ਔਰਤਾਂ 'ਤੇ ਕਦੀ ਜਿਹੜੇ ਉਹਨਾਂ 'ਤੇ ਵਿਸ਼ਵਾਸ ਕਰਕੇ ਆਏ ਆ ਪੰਜਾਬੀ ਉਹਨਾਂ ਨੇ ਕਦੀ ਵੀ ਉਹਨਾਂ ਨਾਲ ਵਿਸ਼ਵਾਸਘਾਤ ਨਹੀਂ ਕੀਤਾ, ਉਹਨਾਂ ਦੀ ਸੁਰੱਖਿਆ ਆਪ ਕੀਤੀ ਆ, ਕਦੀ ਘਰ ਆਏ ਮਹਿਮਾਨ 'ਤੇ ਕੋਈ ਅਟੈਕ ਨਹੀਂ ਕੀਤਾ ਅਤੇ ਨਾ ਹੀ ਕੱਲ੍ਹ ਕਿਤੇ ਅਟੈਕ ਕਿਸੇ ਨੇ ਕੀਤਾ ਮੋਦੀ ਸਾਹਿਬ 'ਤੇ। ਇਹ ਸਿਰਫ ਬਹਾਨਾ ਬਣਾਇਆ ਜਾ ਰਿਹਾ ਪੰਜਾਬ ਨੂੰ ਬਦਨਾਮ ਕਰਨ ਦਾ, ਔਰ ਸਾਰੀਆਂ ਏਜੰਸੀਆਂ ਜਿਹੜੀਆਂ ਸੈਂਟਰ ਦੀਆਂ ਆਪਣੀਆਂ ਨੇ ਉਹ ਕਿਤੇ ਵੀ ਪਹਿਲਾਂ ਵੀ ਭਰੋਸਾ ਨਹੀਂ ਕਰਦੀਆਂ, ਜਿਹੜੇ ਨਾਲ ਬੰਦੇ ਹੁੰਦੇ ਨੇ ਉਹ ਸਭ ਤੋਂ ਪਹਿਲਾਂ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਜੰਮੂ ਸਾਹਿਬ ਦੀ, ਜਿਹੜੀਆਂ ਨਾਲ ਏਜੰਸੀਆਂ ਨੇ ਉਹਨਾਂ ਨੇ ਸਾਰਾ ਕੁਝ ਕੰਟਰੋਲ ਕਰਨਾ ਹੁੰਦਾ ਹੈ। ਇਹ ਜਾਣ ਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਹ ਕਲੀਅਰੈਂਸ ਦਾ ਬਹਾਨਾ ਬਣਾ ਰਹੇ ਆ, ਜਿਹੜੇ ਕਲੀਅਰੈਂਸ ਅੱਧਾ ਘੰਟਾ ਪਹਿਲਾਂ ਜਿਹੜਾ ਆ ਉਹਨਾਂ ਨੇ ਫੈਸਲਾ ਕੀਤਾ ਆ, ਅਤੇ ਪੰਜਾਬ ਸਰਕਾਰ ਕੋਲ ਵੀ ਹੋ ਸਕਦਾ ਹੈ ਜਿਹੜੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਦਿੱਤੀ ਹੈਗੀ ਕਲੀਅਰੈਂਸ, ਉਹਨਾਂ ਨੂੰ ਵੀ ਸਹੀ ਜਿਹੜਾ ਆ ਉਹ ਗਿਆਨ ਨਾ ਹੋਵੇ, ਕਿਉਂਕਿ ਪਹਿਲਾਂ ਕੋਈ ਉਹਨਾਂ ਦੀ ਤਿਆਰੀ ਨਹੀਂ ਸੀ, ਉਹਨਾਂ ਨੂੰ ਪਤਾ ਨਹੀਂ ਸੀ ਕਿ ਮੀਂਹ ਪੈ ਜਾਏਗਾ ਅਤੇ ਜਿਹੜਾ ਆ ਉਹ ਜਿਹੜਾ ਪ੍ਰਧਾਨ ਮੰਤਰੀ ਆਪਣਾ ਜਿਹੜਾ ਰਸਤਾ ਬਦਲ ਕੇ ਸੜਕੀ ਰਸਤਾ ਕਰ ਲੈਣਗੇ, ਉਹ ਸਾਰਾ ਕੁਝ ਜਿਹੜਾ ਆ ਉਹ ਅਣਚੇਤ ਹੀ ਹੋਇਆ ਹੈਗਾ ਆ। ਅਤੇ ਇਹਦੇ ਵਿੱਚੋਂ ਜਿਹੜਾ ਉਹਨਾਂ ਨੇ ਬਚਣ ਵਾਸਤੇ ਇਹਦੇ ਵਿੱਚ ਕਈ ਫੈਕਟਰ ਹੋ ਗਏ, ਇੱਕ ਤਾਂ ਮੌਸਮ ਦਾ ਵੱਡਾ ਫੈਕਟਰ ਹੈ ਜੀ, ਦੂਜਾ ਕਿਸਾਨਾਂ ਕਰਕੇ ਜਿਹੜਾ ਲੋਕਾਂ ਦਾ ਉੱਥੇ ਨਾ ਪਹੁੰਚਣਾ, ਤੀਜਾ ਪੰਜਾਬ ਨੂੰ ਉਹਨਾਂ ਨੇ ਦਿੱਤਾ ਹੀ ਕੁਝ ਨਹੀਂ ਹਾਲੇ ਤੱਕ, ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਵੱਡਾ ਐਲਾਨ ਨਹੀਂ ਕੀਤਾ, ਜਿਹੜੇ ਮੰਗਾਂ ਮੰਨੀਆਂ ਗਈਆਂ ਕਿਸਾਨਾਂ ਦੀਆਂ ਉਹਨਾਂ ਅੱਗੇ ਵੀ ਅੱਗੇ ਅੰਦੋਲਨ ਕਰਕੇ ਮੰਨੀਆਂ ਗਈਆਂ, ਬਿਲਕੁਲ ਹਾਂਜੀ। ਅਤੇ ਉਸ ਤੋਂ ਇਲਾਵਾ ਜੋ ਯੂਪੀ ਦੇ ਵਿੱਚ ਕਿਸਾਨਾਂ ਦੇ ਉਲਟੇ ਹੋਣ ਦੁਆਰਾ ਉਹਦੇ ਸਮਝੌਤੇ ਮੁਤਾਬਕ ਕੇਸ ਵਾਪਸ ਲੈਣੇ ਸੀਗੇ, ਲੇਕਿਨ ਉੱਥੇ ਕਿਸਾਨਾਂ ਦੇ ਨੂੰ ਅਰੈਸਟ ਕੀਤਾ ਗਿਆ ਲਖੀਮਪੁਰ ਖੀਰੀ। ਅਤੇ ਇਹ ਸਾਰਾ ਕੁਛ ਜਿਹੜਾ ਆ ਆਮ ਜਿਹੜਾ ਸਮਾਜ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਇਹਦਾ ਜਿਹੜਾ ਪ੍ਰਤੀਕਰਮ ਹੋਣਾ ਸੀਗਾ ਉਹ ਹੋਇਆ ਆ। ਇਹਨੂੰ ਇਹਦਾ ਜਿਹੜਾ ਆ ਸਹੀ ਅੰਦਾਜ਼ਾ ਲਾਉਣ ਦੇ ਵਿੱਚ ਕੇਂਦਰ ਦੀਆਂ ਏਜੰਸੀਆਂ ਜਾਂ ਬੀਜੇਪੀ ਦੇ ਜਿਹੜੇ ਸੂਤਰ ਆ ਉਹ ਫੇਲ ਹੋਏ ਆ, ਉਹਨਾਂ ਦੀ ਫੇਲੀਅਰ ਨੂੰ ਜਿਹੜਾ ਆ ਉਹ ਪੰਜਾਬੀ। ਹੈਲੋ ਜੰਮੂ ਸਾਹਿਬ, ਤੁਹਾਨੂੰ ਅਤੇ ਡਾਕਟਰ ਸਾਹਿਬ ਨੂੰ, ਤੁਹਾਡੇ ਸਟਾਫ ਨੂੰ, ਤੁਹਾਡੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੋਗਲ ਸਾਹਿਬ, ਹਾਂਜੀ, ਕਿਵੇਂ ਜੰਮੂ ਸਾਹਿਬ, ਕਿਵੇਂ, ਠੀਕ ਠਾਕ ਹੋ? ਬਿਲਕੁਲ ਵਧੀਆ, ਹਾਂ ਤੁਹਾਡੀ ਖਬਰਾਂ ਸੁਣ ਰਹੇ ਹਾਂ, ਬਿਲਕੁਲ ਜੀ, ਉੱਠ ਕੇ ਬੈਠੇ ਹਾਂ, ਚਾਹ ਪਾਣੀ ਵੀ ਪੀ ਰਹੇ ਹਾਂ ਅਤੇ ਤੁਹਾਨੂੰ ਸੁਣ ਵੀ ਰਹੇ ਹਾਂ। ਅਤੇ ਡਾਕਟਰ ਸਾਹਿਬ, ਆਪਣੇ ਜੰਮੂ ਸਾਹਿਬ ਡਾਕਟਰ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਨਾ, ਹਾਂਜੀ, ਅਤੇ ਇਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਕਿ ਇਹਨਾਂ ਨੇ ਜਿਹੜਾ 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 ਸੈਂਟਰ ਆ ਉਹ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦਾ। ਇਹ ਅੱਜ ਤੋਂ ਨਹੀਂ ਹੋਇਆ, ਇਹ ਉਸ ਵੇਲੇ ਤੋਂ ਸ਼ੁਰੂ ਹੋਇਆ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਨਾਂਹ ਕੀਤੀ ਸੀ, ਹਾਲਾਂਕਿ ਜਨੇਊ ਪਾਉਣ ਨੂੰ ਨਾਂਹ ਨਹੀਂ ਸੀ ਕੀਤੀ। ਉਹਨੂੰ ਇਹ ਕਿਹਾ ਸੀਗਾ, ਪੰਡਿਤ ਨੂੰ ਇਹ ਕਿਹਾ ਸੀਗਾ, ਤੁਸੀਂ ਮੈਨੂੰ ਉਹ ਜਨੇਊ ਜਿਹਾ ਦਿਓ ਜਿਹੜਾ ਮੈਨੂੰ ਚਾਹੀਦਾ ਆ, ਨਾਂ ਨਹੀਂ ਸੀ ਕੀਤੀ। ਪਰ ਉਹ ਜਨੇਊ ਪੰਡਿਤ ਕੋਲ ਨਹੀਂ ਸੀ, ਭਾਈ ਦਇਆ ਕਪਾਹ ਸੰਤੋਖ ਸੂਰ ਜਤ ਗੰਢੀ ਸੱਚ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਇਹ ਹੈਗਾ ਤਾਂ ਪੰਡਿਤ ਜੀ ਪਾ ਦਿਓ। ਹੁਣ ਉਹਦੇ ਕੋਲ ਨਹੀਂ ਸੀ,
ਇਹ ਪੰਜਾਬ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਆ, ਮੈਂ ਕਹਿੰਦਾ ਮੈਂ 100% ਉਹਦੇ ਨਾਲ ਮੈਂ ਸਹਿਮਤ ਹਾਂ, ਔਰ ਸਾਰੀ ਦੁਨੀਆ ਪ੍ਰੋੜਤਾ ਕਰੇਗੀ ਆਪਣੇ ਡਾਕਟਰ ਸਾਹਿਬ ਦੇ ਜਿਹੜੇ ਬਚਨ ਬੋਲੇ ਨੇ ਕਿ ਇਹਨਾਂ ਨੇ ਪੈਰ ਪੈਰ 'ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕਰਦੇ ਰਹੇ ਅਤੇ ਅੱਜ ਵੀ ਕਰ ਰਹੇ ਨੇ, ਔਰ ਅਗਾਂਹ ਵੀ ਕਰਨਗੇ। ਜਿਹੜੀ ਜੰਮੂ ਸਾਹਿਬ ਗੱਲ ਅੱਜ ਜਿਹੜੀ ਉੜੀ ਹੋਈ ਆ ਕਿ ਸਾਰੇ ਕਿ ਉਹ ਜੋ ਕੁਝ ਹੋਇਆ, ਚਲੋ ਮੈਂ ਬਹੁਤਾ ਸਮਾਂ ਬਹੁਤ ਲੱਗ ਜਾਂਦਾ ਨੇ ਗੱਲਾਂ ਗੱਲਾਂ 'ਚ, ਸੰਖੇਪ ਜੀ ਕਰਦੇ ਜੀ। ਹਾਂਜੀ ਸੰਖੇਪ 'ਚ ਗੱਲ ਲੱਗਾ ਤੇ ਜੇ ਜਿਹੜੇ ਜਿਹੜੇ ਇਹ ਕਹਿੰਦੇ ਨੇ, ਇਹ ਧਾਰਨਾ ਲੈ ਕੇ ਬੈਠੇ ਨੇ ਵੀ ਮੋਦੀ ਸਾਹਿਬ ਉੱਥੇ ਗਏ ਆ, ਜਾਣਾ ਸੀਗਾ ਜੀ, ਉਹਨਾਂ ਨੇ ਬਹੁਤ ਕੁਝ ਦੇਣਾ ਸੀ, ਬੜਾ ਕੁਝ ਕਰਨਾ ਸੀ। ਮੇਰਾ ਇਹਦਾ ਜਵਾਬ ਇਹ ਆ ਵੀ ਜੇ ਦੇਣਾ ਸੀ ਮੋਦੀ ਨੇ, ਉਹਨਾਂ ਨੇ ਕੁਝ ਦੇਣਾ ਸੀ ਜਾਂ ਕਰਨਾ ਸੀ ਤੇ ਉਦੋਂ ਕਿਉਂ ਨਾ ਕੀਤਾ ਜਦੋਂ ਕਰਨ ਦੀ ਲੋੜ ਸੀ? ਉਹ ਵੇਲਾ ਸੀ ਜਦੋਂ 11 ਮੀਟਿੰਗਾਂ ਹੋਈਆਂ, ਕਿਸਾਨ ਜਥੇਬੰਦੀਆਂ ਦੀਆਂ 11 ਮੀਟਿੰਗਾਂ ਹੋਈਆਂ ਤੋਮਰ ਹੋਣਾ ਦੇ ਨਾਲ, ਤੇ ਉਹਨਾਂ ਨੇ ਦੱਸਿਆ ਵੀ ਆਹ ਗੱਲ ਤੋਂ ਆ ਗੱਲ ਤੋਂ ਆ ਗੱਲ ਤੋਂ ਆ ਗੱਲ ਤੋਂ ਇਹਦੇ ਵਿੱਚ, ਤੇ ਉਹ ਮੰਨੇ ਕਿ ਹਾਂ ਜੀ ਗਲਤੀਆਂ ਹੈਗੀਆਂ। ਗਲਤੀਆਂ ਦੇ ਬਾਵਜੂਦ ਉਸ ਵੇਲੇ ਤਿੰਨੇ ਕਾਲੇ ਕਾਨੂੰਨ ਵਾਪਸ ਲੈਣ ਦੀ ਬਜਾਏ ਇਹ ਕਹਿੰਦੇ ਰਹੇ ਵੀ ਇਹਦੇ ਵਿੱਚ ਕਾਲਾ ਕੀ ਆ। ਚਲੋ ਉਹ ਤਾਂ ਤੁਸੀਂ ਮੈਨੂੰ ਦੱਸੋ, ਜੇ ਉਸ ਵੇਲੇ ਇਹ ਵਾਪਸ ਜੇ ਜੰਮੂ ਸਾਹਿਬ ਜੇ ਉਸ ਵੇਲੇ ਕੁਝ ਦੇਣਾ ਹੁੰਦਾ ਜਾਂ ਕਰਨਾ ਹੁੰਦਾ, ਉਸ ਵੇਲੇ ਵਾਪਸ ਲੈ ਲੈਣੇ ਚਾਹੀਦੇ ਸੀਗੇ ਤਿੰਨੇ ਕਾਨੂੰਨ, ਕਿਉਂਕਿ ਉਸ ਵੇਲੇ ਤੋਂ ਲੈ ਕੇ 11 ਮੀਟਿੰਗਾਂ ਤੋਂ ਲੈ ਕੇ ਅੱਜ ਤੱਕ ਦੇਖੋ ਕੀ ਕੁਝ ਹੋਇਆ ਕਿਸਾਨਾਂ ਦੇ ਨਾਲ। ਭੋਗਲ ਸਾਹਿਬ ਉਹ ਹੋ ਗਈਆਂ ਪਾਸ ਦੀਆਂ ਗੱਲਾਂ, ਆਪਾਂ ਤਾਂ ਅੱਜ ਜਿਹੜੇ ਨਾ ਵੀ ਉਹ ਕੱਲ ਵਾਪਸ ਕਿਉਂ ਮੁੜ ਗਏ, ਉਹਦੇ ਕਾਰਨ ਕੀ ਸੀਗੀ, ਕੀ ਰੈਲੀ ਫੇਲਰ ਹੋਣ ਕਰਕੇ ਉਹਨਾਂ ਨੇ ਇਹ ਮੋੜ ਕੱਟਿਆ, ਜਾਂ ਕੋਈ ਵਾਕਈ ਉਹਨਾਂ ਦੀ ਜਿਹੜਾ ਰੱਖਿਆ ਸੁਰੱਖਿਆ ਸੀ ਉਹਦੇ ਵਿੱਚ ਕੋਈ ਸੇਂਧ ਲੱਗੀ, ਉਹਦੇ ਵਿੱਚ ਕੋਈ ਚੋਰ ਮੋਰੀ ਸੀਗੀ? ਸਾਡਾ ਕੰਮ ਤਾਂ ਇਹਦੇ ਤੇ ਹੈ। ਮੈਂ ਇਹ ਜੰਮੂ ਸਾਹਿਬ ਇਹਦਾ ਜਵਾਬ ਮੇਰਾ, ਚਲੋ ਆਪੋ ਆਪਣੇ ਵਿਚਾਰ, ਤੁਸੀਂ ਮੈਨੂੰ ਸਵਾਲ ਪੁੱਛ ਰਿਹਾ ਤਾਂ ਮੇਰਾ ਜਵਾਬ ਤੇ ਇਹ ਆ ਜੰਮੂ ਸਾਹਿਬ, ਮੇਰਾ ਵਿਚਾਰ ਇਹ ਆ ਕਿ ਜੋ ਕੁਝ ਉੱਥੇ ਹੁਣ ਵੀ ਹੋਇਆ ਨਾ, ਉਹ ਸਾਜਿਸ਼ ਅਧੀਨ ਹੋਇਆ, ਉਹਨਾਂ ਨੇ ਪ੍ਰੀ ਪਲਾਨ ਸੀਗਾ, ਕਿਉਂਕਿ ਇਹਨਾਂ ਨੇ ਦਿੱਲੀ ਵੀ ਇਸੇ ਤਰ੍ਹਾਂ ਕੀਤਾ, ਪੈਰ ਪੈਰ ਤੇ ਕਰਦੇ ਰਹੇ ਨੇ। ਹੁਣ ਅਸੀਂ ਇਹਨਾਂ ਦਾ ਭਰੋਸਾ ਤਾਂ ਕਰੀਏ ਯਕੀਨ, ਲੋਕੀ ਉੱਥੇ ਦੇ ਲੋਕ, ਪੰਜਾਬ ਦੇ ਲੋਕ ਜਾਂ ਹੋਰ ਬਾਕੀ ਸਾਰੇ ਸੂਬਿਆਂ ਦੇ ਕਿਸਾਨ ਸੈਂਟਰ ਵਾਲਿਆਂ ਤੇ ਭਰੋਸਾ ਤਾਂ ਕਰਨ, ਵਿਸ਼ਵਾਸ ਜੰਮੂ ਸਾਹਿਬ ਤਾਂ ਕਰਨ ਜੇ ਇਹਨਾਂ ਨੇ ਕਸਰ ਛੱਡੀ ਹੋਵੇ। ਕਸਰ ਤੇ ਇਹਨਾਂ ਨੇ ਛੱਡੀ ਨਹੀਂ ਹੈ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਪੈਰ ਪੈਰ ਤੇ ਇਹਨਾਂ ਦੇ ਨਾਲ ਧੋਖਾ ਕਰਦੇ ਰਹੇ ਨੇ, ਧੱਕੇਸ਼ਾਹੀ ਕਰਦੇ ਰਹੇ ਨੇ। ਠੀਕ ਠੀਕ ਹੈ ਜੀ ਭੋਗਲ ਸਾਹਿਬ, ਮੇਰਾ ਤਾਂ ਆ ਜਵਾਬ ਆ ਜੀ, ਅੱਗੇ ਅੱਗੇ ਵਾਹਿਗੁਰੂ ਜਾਣਦਾ ਪਈ ਸੱਚ ਕੀ ਆ ਤੇ ਝੂਠ ਕੀ ਆ। ਠੀਕ ਹੈ ਜੀ, ਠੀਕ, ਧੰਨਵਾਦ ਜੀ, ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪ੍ਰਸ ਸਾਹਿਬ। ਹਾਂਜੀ, ਅਸੀਂ ਜਿਹੜੀ ਗੱਲ ਕਰ ਰਹੇ ਸੀਗੇ ਕਿ ਜਿਹੜੀ ਚਲੋ ਹੁਣ ਉਹਦੇ ਵਿੱਚ ਤਾਂ ਇਹਨਾਂ ਨੇ ਲੱਭਣਾ ਸੀਗਾ ਬਹਾਨਾ, ਅਤੇ ਜਦੋਂ ਹਰੇਕ ਪੋਲੀਟੀਕਲ ਪਾਰਟੀ ਲੱਭਦੀ ਜਦੋਂ ਉਹਦੀ ਫੇਲੀਅਰ ਹੁੰਦੀ ਹੈ ਤਾਂ ਉਹ ਭਾਂਡਾ ਕਿਸੇ ਹੋਰ ਕਾਰਨਾਂ ਕਰਕੇ ਕਿਸੇ ਹੋਰ ਦੂਸਰੇ 'ਤੇ ਜਿਹੜਾ ਉਹਦਾ ਦੋਸ਼ ਮੜਿਆ ਜਾਂਦਾ ਆ। ਸੋ ਐਕਚੁਲੀ ਜਿਹੜੀ ਹੈ ਗੱਲ ਹੈ ਕਿ ਪੰਜਾਬ ਦੇ ਵਿੱਚ ਦੇਖੋ ਜਿਸ ਤਰ੍ਹਾਂ ਮੀਡੀਆ ਨੇ ਜਾਂ ਸਾਡੇ ਵਿਰੋਧੀ ਪਾਰਟੀਆਂ ਦੇ ਕੁਛ ਬੰਦੇ ਵੀ ਇਹ ਗੱਲ ਕਰ ਰਹੇ ਨੇ ਕਿ ਪ੍ਰੋਟੋਕਾਲ ਹੈ ਜੀ, ਉੱਥੇ ਪ੍ਰਧਾਨ ਮੰਤਰੀ ਨੂੰ ਰਸਤਾ ਸੁਰੱਖਿਅਤ ਹੋਣਾ ਚਾਹੀਦਾ, ਇਹ ਸਾਰੀਆਂ ਗੱਲਾਂ ਆਪਣੀ ਹੋ ਰਹੀਆਂ ਨੇ। ਪਰੰਤੂ ਸਾਡੇ 750 ਕਿਸਾਨ ਹੈ ਜਿਹੜੇ ਮਰੇ ਹੈ, ਇਹ ਪ੍ਰਧਾਨ ਮੰਤਰੀ ਸਾਹਿਬ ਜੀ ਦੀ ਪਾਲਿਸੀ ਦੇ ਅਧੀਨ ਉਹਨਾਂ ਦੇ, ਇੱਥੇ ਤਾਂ ਬਰਸਾਤ ਹੋਈ 20 ਮਿੰਟ ਅੱਧਾ ਘੰਟਾ, ਅਤੇ ਬਰਸਾਤ ਵੀ ਬਹੁਤ ਤੇਜ਼ ਨਹੀਂ ਸੀ। ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ ਉਹ ਬਹੁਤ ਜ਼ਿਆਦਾ ਠੰਡ ਵਿੱਚ, ਬਹੁਤ ਜ਼ਿਆਦਾ ਬਰਸਾਤ ਵਿੱਚ, ਹਰੇਕ ਮੌਸਮ ਉਹਨਾਂ ਨੇ ਆਪਣੇ ਪਿੰਡੇ ਆਪਣੇ ਤਨ 'ਤੇ ਹੰਢਾਇਆ ਸੀਗਾ। ਸੋ ਇਹ ਸਾਰੇ ਦਾ ਗੁੱਸਾ ਹੈ ਜਿਹੜਾ ਸਾਡੀ ਸੁਸਾਇਟੀ ਦੇ ਵਿੱਚ ਪਿਆ ਆ। ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਦਿੰਦੇ, ਉਹ ਇਮਾਨਦਾਰੀ ਨਾਲ ਉਹਨਾਂ ਨਾਲ ਕੀਤੇ ਵਾਅਦੇ ਜੇ ਮੰਗਾਂ ਦੇ ਪੂਰੀਆਂ ਕਰਨ ਦੇ ਕੀਤੇ ਆ, ਜਿਹੜੇ ਉਹ ਜਿਹੜੇ ਐਲਾਨ ਕੀਤੇ ਆ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ। ਉਹਨਾਂ ਚਿਰ ਪੰਜਾਬ ਦੇ ਵਿੱਚ ਸਿਆਸਤ ਕਰਨੀ ਇਕੱਲੀ ਗੱਲਾਂ ਦੀ ਅਤੇ ਦਾਅਵਿਆਂ ਦੀ ਸਿਆਸਤ ਨਹੀਂ ਹੋਣੀ। ਹੁਣ ਜੰਮੂ ਸਾਹਿਬ ਜੀ ਇੱਕ ਹੋਰ ਗੱਲ ਹੈ, ਪਾਰਟੀ ਕੋਈ ਵੀ ਹੋਵੇ, ਪੰਜਾਬ ਦੇ ਵਿੱਚ ਹੁਣ ਸਰਕਾਰ ਚਲਾਉਣੀ ਜਾਂ ਸੱਤਾ ਕਰਨੀ ਅਤੇ ਇਹ ਇੱਕ ਹੁਣ ਕੰਡਿਆਂ ਦੀ ਸੇਜ ਹੋਏਗੀ, ਇਹ ਪਹਿਲਾਂ ਵਾਂਗੂ ਯਾਸ਼ੀ ਨਹੀਂ ਕੀਤੀ ਜਾ ਸਕਦੀ। ਹੁਣ ਲੋਕਾਂ ਦੇ ਵਿੱਚ ਇੱਕ ਨਵੀਂ ਕਿਸਮ ਦੀ ਜਾਗਰਿਤੀ ਆਈ ਹੈ, ਲੋਕ ਸਵਾਲ ਪੁੱਛਦੇ ਹੈ, ਲੋਕਾਂ ਦੇ ਕੋਲ ਜਿਹੜੀ ਇੱਕ ਅਵੇਅਰਨੈਸ ਆਈ ਹੈ, ਉਹਨੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੀਂਦ ਹੈ ਉਹ ਹਰਾਮ ਕੀਤੀ ਹੋਈ ਹੈ। ਕੱਲ੍ਹ ਦੇ ਜਿਸ ਤਰ੍ਹਾਂ ਦੇ ਸੋਸ਼ਲ ਮੀਡੀਆ 'ਤੇ ਟ੍ਰੈਂਡ ਚੱਲ ਰਹੇ ਆ, ਹਾਂਜੀ, ਖਾਸ ਕਰਕੇ ਜਿਹੜਾ ਵੱਖ ਵੱਖ ਪਾਰਟੀਆਂ ਇਸ ਨੂੰ ਆਪਣੇ ਹਿੱਤਾਂ ਵਾਸਤੇ ਵਰਤਣਾ ਚਾਹੁੰਦੀਆਂ, ਆਮ ਆਦਮੀ ਪਾਰਟੀ ਨੇ ਵੀ ਜਿਹੜੇ ਬਿਆਨ ਦਿੱਤੇ ਆ ਕੱਲ੍ਹ ਉਹਨਾਂ ਦੇ ਲੀਡਰਾਂ ਦੇ, ਜਿਸ ਤਰ੍ਹਾਂ ਦੇ ਬਿਆਨ ਆਏ ਹੈ ਉਹ ਵੀ ਪੰਜਾਬ ਅਤੇ ਪੰਜਾਬੀਅਤ ਨੂੰ ਬਦਨਾਮ ਕਰਨ ਵਾਲੇ ਹੈ।
ਉਹਦੇ ਵਿੱਚ ਵੀ ਲੋਕ ਜਿਹੜੇ ਉਹਨਾਂ ਸੋਸ਼ਲ ਮੀਡੀਆ 'ਤੇ ਹੁਣ ਭਗਵੰਤ ਮਾਨ 'ਤੇ ਜਾਂ ਇਹਨਾਂ ਦੇ ਜਿਹੜੇ ਹੈਗੇ ਆ ਲੀਡਰ ਇੱਥੋਂ ਲੋਕਲ ਲੀਡਰ ਨੇ ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਕਮੈਂਟ ਪਾ ਰਹੇ ਨੇ ਉਹ ਵੀ ਕੋਈ ਬਹੁਤੇ ਠੀਕ ਨਹੀਂ ਹੈਗੇ। ਅਤੇ ਹੁਣ ਹੈ ਕਿ ਪੰਜਾਬ ਵਿੱਚ ਸਿਆਸਤ ਕਿੱਧਰ ਨੂੰ ਜਾਏਗੀ, ਕਿਉਂਕਿ ਜਿਸ ਤਰ੍ਹਾਂ ਦੂਸਰੇ ਪਾਸੇ ਇਹਦਾ ਹੋ ਸਕਦਾ ਆ ਕਿ ਜਿਸ ਤਰੀਕੇ ਨਾਲ ਇਹ ਖਲਨਾਇਕ ਬਣਾ ਰਹੇ ਆ ਚੰਨੀ ਸਾਹਿਬ ਨੂੰ, ਕਾਂਗਰਸ ਨੂੰ, ਅਤੇ ਹੋ ਸਕਦਾ ਕਿ ਪੰਜਾਬੀਆਂ ਦਾ ਸੁਭਾਅ ਨਹੀਂ ਜਾਣਦੇ ਇਹ ਕਿ ਪੰਜਾਬੀ ਉਹਦਾ ਕੋਈ ਪਤਾ ਨਹੀਂ ਕਿ ਇਹ ਮੰਨ ਕੇ ਕਿ ਇਹਨਾਂ ਨੂੰ ਜਿਹੜੀ ਆ ਸੈਂਟਰ ਸਰਕਾਰ ਜਿਹੜੇ ਖਲਨਾਇਕ ਬਣਾ ਰਹੀ ਹੈ ਅਤੇ ਅਸੀਂ ਆਪਣੇ ਨਾਇਕ ਬਣਾ ਲਈਏ, ਅਤੇ ਉੱਧਰ ਨੂੰ ਪੋਲੀਟੀਕਲ ਫਾਇਦਾ ਵੀ ਹੋ ਸਕਦਾ ਆ ਜੇ ਕੋਈ ਨਾ ਲੋਕਾਂ ਨੂੰ ਬਦਲ ਮਿਲਿਆ ਅਤੇ ਇੱਧਰ ਨੂੰ, ਕਿਉਂਕਿ ਜਿਸ ਤਰੀਕੇ ਨਾਲ ਅਕਾਲੀ ਦਲ ਨੇ, ਆਮ ਆਦਮੀ ਪਾਰਟੀ ਨੇ ਅਤੇ ਦੂਸਰੀਆਂ ਪਾਰਟੀਆਂ ਨੇ ਜਿਸ ਤਰ੍ਹਾਂ ਕਾਂਗਰਸ ਨੂੰ ਇਹਦਾ ਬਹਾਨਾ ਬਣਾ ਕੇ ਖਾਸ ਕਰਕੇ ਸਾਰਾ ਕੁਛ ਇਹ ਜਿਹੜਾ ਉਹ ਪੰਜਾਬ ਸਰਕਾਰ ਦੇ ਉੱਤੇ ਇਹ ਜਿਹੇ ਦੋਸ਼ੀ ਪੇਸ਼ ਕੀਤਾ ਜਾ ਰਿਹਾ। ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਕਿਉਂ ਨਹੀਂ ਕੱਲ੍ਹ ਜਿਹੜਾ ਫਿਰੋਜ਼ਪੁਰ ਰੈਲੀ ਵਾਲੀ ਜਗ੍ਹਾ 'ਤੇ ਪਹੁੰਚ ਸਕੇ, ਕੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਸੇਧਮਾਰੀ ਹੋਈ ਹੈ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਭੁੱਲ ਹੋਈ ਹੈ ਜਾਂ ਕੋਈ ਕਾਰਨ ਹੋਰ ਸੀਗਾ ਜਾਂ ਰੈਲੀ ਫੇਲ ਸੀਗੀ ਇਸ ਕਰਕੇ ਪ੍ਰਧਾਨ ਮੰਤਰੀ ਉੱਥੇ ਨਹੀਂ ਗਏ, ਅਤੇ ਉਹਦੇ ਲਈ ਇਹ ਬਹਾਨਾ ਘੜ ਲਿਆ ਗਿਆ ਕਿ ਪੰਜਾਬ ਸਰਕਾਰ ਨੇ ਜਿਹੜੇ ਆ ਉਹਨਾਂ ਦੀ ਪ੍ਰੋਪਰ ਸਿਕਿਉਰਿਟੀ ਨਹੀਂ ਕੀਤੀ। ਇਹਨਾਂ ਗੱਲਾਂ ਦੇ ਬਾਰੇ ਜਿਹੜੀ ਹੈ ਅਸੀਂ ਪ੍ਰੋਫੈਸਰ ਖੁਸ਼ਹਾਲ ਸਿੰਘ ਹੋਣਾ ਨਾਲ ਗੱਲ ਕਰ ਰਹੇ ਹਾਂ। ਅਤੇ ਇਸ ਦੌਰਾਨ ਅੱਜ ਜਿਹੜਾ ਪੰਜਾਬ BJP ਦਾ ਇੱਕ ਵਫਦ ਜਿਹੜਾ ਪੰਜਾਬ ਦੇ ਰਾਜਪਾਲ ਨੂੰ ਮਿਲਿਆ, ਰਾਜਪਾਲ ਨੂੰ ਮਿਲਣ ਸਮੇਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਕੱਲ੍ਹ ਪ੍ਰਧਾਨ ਮੰਤਰੀ ਦੇ ਉੱਪਰ ਇਸ ਤਰੀਕੇ ਦਾ ਉਹਨਾਂ ਨੇ ਕਹਿਣ ਦੀ ਯਤਨ ਕੀਤਾ ਵੀ ਹਮਲਾ ਕਰਨ ਦਾ ਤਜਵੀਜ਼ ਸੀ। ਇੱਕ ਇਹਨਾਂ ਦੀ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਸੀਗਾ। ਮਤਲਬ ਇਹ ਕਈ ਪਾਸਿਓਂ ਜਿਹੜੇ ਹਮਲੇ ਜਿਹੜੇ ਆ BJP ਵੱਲੋਂ ਕੀਤੇ ਜਾ ਰਹੇ ਆ, ਅਤੇ ਆਪਣੀ ਜਿਹੜੀ ਰੈਲੀ ਦੀ ਅਸਫਲਤਾ ਉਹਨੂੰ ਸਫਲਤਾ ਦੇ ਵਿੱਚ ਪੇਸ਼ ਕਰਨ ਦੀ ਯੋਜਨਾਬੰਦੀ ਕੀਤੀ ਜਾ ਰਹੀ, ਉਸ ਢੰਗ ਨਾਲ ਪ੍ਰਚਾਰ ਕੀਤਾ ਜਾ ਰਿਹਾ ਵੀ ਆਹ ਜੇ ਨਾ ਵਾਪਰਦਾ ਆਹ ਐਵੇਂ ਹੋ ਜਾਣਾ ਸੀਗਾ। ਮਤਲਬ ਪ੍ਰਧਾਨ ਮੰਤਰੀ ਨੇ ਇੱਕ ਪੈਕੇਜ ਦਾ ਵੀ ਐਲਾਨ ਕਰਨਾ ਸੀਗਾ, ਕੋਈ 42,000 ਕਰੋੜ ਦੇ ਪ੍ਰੋਜੈਕਟਾਂ ਦਾ ਵੀ ਚਰਚਾ ਸੀਗੀ। ਮਤਲਬ ਇਹ ਸਾਰਾ ਕੁਝ ਜਿਹੜਾ ਹੋ ਰਿਹਾ, ਅਤੇ ਇਹ ਵੀ ਇੱਕ ਜਾਣਕਾਰੀ ਸਾਡੇ ਦਰਸ਼ਕਾਂ ਲਈ ਹੈ ਕਿ ਕੋਈ ਸੱਜਣ ਜਿਹੜਾ ਉਹ ਸੁਪਰੀਮ ਕੋਰਟ ਵੀ ਪਹੁੰਚ ਗਿਆ, ਉਹਨਾਂ ਨੇ ਚੀਫ ਜਸਟਿਸ ਕੋਲ ਵੀ ਪਹੁੰਚ ਕੀਤੀ, ਉੱਥੇ ਇੱਕ ਪਟੀਸ਼ਨ ਲਾਤੀ ਹੈ ਕਿ ਪੰਜਾਬ ਦੇ ਵਿੱਚ ਆਹ ਜਿਹੜੀ ਹਾਲਤ ਹੈ। ਇਹ ਵੀ ਖਬਰ ਆਈ ਸੀਗੀ ਕਿ ਪ੍ਰਧਾਨ ਮੰਤਰੀ ਇਸ ਮੁੱਦੇ ਦੇ ਉੱਪਰ ਰਾਸ਼ਟਰਪਤੀ ਨੂੰ ਮਿਲ ਸਕਦੇ ਆ। ਮਤਲਬ ਇਸ ਤਰੀਕੇ ਨਾਲ ਘਟਨਾਵਾਂ ਜਿਹੜੀਆਂ ਬੜੀਆਂ ਤੇਜ਼ੀ ਨਾਲ ਵਾਪਰ ਰਹੀਆਂ, ਅਤੇ ਪੰਜਾਬ ਸਰਕਾਰ ਨੇ ਵੀ ਇੱਕ ਜਾਂਚ ਕਮੇਟੀ ਬਣਾ ਦਿੱਤੀ ਆ। ਉਹ ਜਾਂਚ ਜਿਹੜੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਰਿਟਾਇਰਡ ਜੱਜ ਨੇ ਮਹਿਤਾਬ ਸਿੰਘ ਗਿੱਲ, ਉਹਨਾਂ ਦੀ ਅਗਵਾਈ ਦੇ ਵਿੱਚ ਬਣਾਈ ਗਈ ਆ, ਅਤੇ ਉਸ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਉਹ 3 ਦਿਨਾਂ ਦੇ ਵਿੱਚ ਆਪਣੀ ਜਾਂਚ ਰਿਪੋਰਟ ਦੇ ਦੇਣ। ਦੂਜੇ ਪਾਸੇ BJP ਨੇ ਕਿਹਾ ਵੀ ਸਾਨੂੰ ਪੰਜਾਬ ਸਰਕਾਰ ਦੀ ਕਿਸੇ ਜਾਂਚ ਦੇ ਵਿੱਚ ਕੋਈ ਭਰੋਸਾ ਨਹੀਂ, ਇਹ ਆਈ ਵਾਚ ਹੋਏਗੀ, ਜਾਂਚ ਅਜੇ ਸ਼ੁਰੂ ਨਹੀਂ ਹੋਈ, ਕਮੇਟੀ ਗਠਿਤ ਹੋਈ ਹੈ, ਉਹ ਤੋਂ ਪਹਿਲਾਂ BJP ਨੇ ਇਹ ਕਹਿਤਾ। ਹੁਣ ਇਹ ਜਿਹੜਾ ਰਾਜਪਾਲ ਨੂੰ ਮਿਲਣ ਦਾ, ਉਹ ਤੋਂ ਬਾਅਦ ਉਹਨਾਂ ਨੇ 3 ਵਜੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਇਹਦਾ ਖੁਲਾਸਾ ਕਰਨਾ ਵੀ ਉਹ ਕੀ ਕਹਿਣਾ ਚਾਹੁੰਦੇ ਆ। ਇਹੋ ਜਿਹੀ ਜਿਹੜੀ ਸਥਿਤੀ ਹੈ, ਪ੍ਰੈਸਰ ਤੁਸੀਂ ਇਹ ਸਾਰੀ ਸਥਿਤੀ ਨੂੰ ਕਿਵੇਂ ਵੇਖ ਰਹੇ ਹੋ? ਬਿਲਕੁਲ ਜੀ, ਇਹਦੇ ਪਿਛੋਕੜ ਵਿੱਚ ਹੈ ਜੀ ਜੋ BJP ਕਰ ਰਹੀ ਹੈ। ਇਹਦਾ ਜਿਹੜਾ ਆ ਸ਼ੁਰੂਆਤ ਹੈ ਸਾਡੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਹੀ ਕਰਤੀ ਸੀ ਜਦੋਂ ਉਹਨਾਂ ਨੇ ਰਾਸ਼ਟਰਪਤੀ ਰਾਜ ਦੀ ਮੰਗ ਕਰ ਲਈ ਸੀ। ਰਾਸ਼ਟਰਪਤੀ ਰਾਜ ਦੀ ਮੰਗ ਕਰਨਾ ਇੱਕ ਪੰਜਾਬੀਅਤ ਵਾਸਤੇ ਅਤੇ ਪੰਜਾਬ ਵਾਸਤੇ ਬਹੁਤ ਘਾਤਕ ਹੈ, ਖਾਸ ਕਰਕੇ ਅਸੀਂ ਕਹਿੰਦੇ ਹਾਂ ਕਿ ਲੋਕਾਂ ਦਾ ਜਿਹੜਾ ਅਧਿਕਾਰ ਹੈ, ਜੇ ਗੱਲ ਇਹ ਸਾਰੇ ਦਾਅਵੇ ਸੱਚ ਵੀ ਹੋਣ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਬਲਵਿੰਦਰ ਸਿੰਘ ਜੰਮੂ ਤੇ ਡਾਕਟਰ ਖੁਸ਼ਹਾਲ ਸਿੰਘ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਂ ਇਹਨਾਂ ਕੋ ਦੱਸ ਦਿਓ ਜੀ। ਮਲਕੀਤ ਸਿੰਘ ਗਿੱਲ ਬੋਲਦਾ ਜੀ, ਬੋਲਾ ਹਿੰਟਨ ਤੋਂ। ਹਾਂਜੀ ਬੋਲੋ ਜੀ ਗਿੱਲ ਸਾਹਿਬ। ਹਾਂਜੀ, ਮੈਂ ਤਾਂ ਹੈਰਾਨ ਹਾਂ, ਦੇਖੋ ਜੀ ਐਡੀਆਂ ਵੱਡੀਆਂ ਰੈਲੀਆਂ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਹੋਵੇ ਜਿਹੜਾ ਕਿ ਆਪਾਂ ਸਮਝ ਲਓ ਆਪਾਂ ਸਾਰੇ ਉਹਦੇ ਵੱਲ ਦੇਖਦੇ, ਜ਼ਿੰਮੇਵਾਰ ਬੰਦਾ ਜਿੱਦਾਂ ਘਰ ਚ ਆਪਣਾ ਕੋਈ ਲਾਣੇਦਾਰ ਹੁੰਦਾ, ਤੇ ਉਹ ਕਿੰਨੇ ਖਤਰਨਾਕ ਬਿਆਨ ਦਿੰਦਾ ਕਿ ਉਹਦੇ ਨਾਲ ਤੁਹਾਨੂੰ ਪਤਾ ਵੀ ਦੂਜੇ ਜੈਨੋਸਾਈਡ ਜਿੱਦਾਂ ਹੋ ਸਕਦੇ, ਆਪਣੇ ਕੀ ਕਹਿੰਦੇ ਆ ਦੰਗੇ ਹੋ ਸਕਦੇ ਆ, ਹਨਾ। ਇਹੋ ਜਿਹੀਆਂ ਗੱਲਾਂ ਦੇਸ਼ ਦਾ ਪ੍ਰਧਾਨ ਮੰਤਰੀ ਕਰਦਾ ਕਿ ਮੈਂ ਬਚ ਕੇ ਆ ਗਿਆ, ਸ਼ੁਕਰ ਆ। ਤੇ ਇਹ ਇਹਨਾਂ ਦੀ ਬਹੁਤ ਖਤਰਨਾਕ ਨੀਤੀ ਆ, ਸਿੱਖਾਂ ਨੂੰ ਪੰਜਾਬੀਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਤਾਂ ਕਿ ਹਮੇਸ਼ਾ ਲਈ ਉੱਠ ਨਾ ਸਕਣ। ਇਹਨਾਂ ਤੋਂ ਸਾਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਹੈ
ਤੇ ਅੱਗੇ ਵਾਂਗੂ ਨਾ ਇਹੋ ਜਿਹੇ ਕਰਕੇ ਕੰਮ ਸਿੱਖਾਂ ਦਾ ਕਰਾ ਦੇਣ। ਠੀਕ ਹੈ ਜੀ, ਜੰਮੂ ਸਾਹਿਬ ਜੀ, ਜਿਸ ਤਰ੍ਹਾਂ ਦਰਸ਼ਕ ਗੱਲ ਕਰ ਰਹੇ ਸੀਗੇ ਕਿ ਕੱਲ੍ਹ ਜਿਹੜਾ ਟ੍ਰੇਨ ਆਈ ਪੀ ਐੱਸ ਜਿਹੜੇ ਆਪਣੇ ਹੈਗੇ ਜਲੰਧਰ ਵਾਲੇ, ਉਹਨਾਂ ਨੇ ਅੱਜ ਪੇਪਰ 'ਚ ਲਿਖਿਆ ਵੀ ਹੈ ਕਿ ਕੱਲ੍ਹ ਜਿਹੜਾ ਟ੍ਰੈਂਡ ਰਿਹਾ ਹੈਗਾ ਉਹ ਟ੍ਰੈਂਡ ਰਿਹਾ ਕਿ 84 ਯਾਦ ਕਰਾ ਦਿਆਂਗੇ, ਉਹ ਬੜਾ ਘਾਤਕ ਹੈ ਅਤੇ ਸੁਸਾਇਟੀ ਨੂੰ ਪੋਲਰਾਈਜ਼ ਕਰਨ ਵਾਲਾ ਹੈਗਾ ਆ। ਅਸੀਂ ਗੱਲ ਕਰ ਰਹੇ ਸੀਗੇ ਅਮਰਿੰਦਰ ਸਿੰਘ ਦੇ ਬਿਆਨ ਦੀ ਕਿ ਉਹਨਾਂ ਨੇ ਰਾਸ਼ਟਰਪਤੀ ਰਾਜ ਦੀ ਮੰਗ ਕੀਤੀ ਸੀ। ਦੂਸਰੇ ਅੱਜ ਜਿਹੜਾ ਆ ਬੀ ਜੇ ਪੀ ਦੀ ਲੀਡਰਸ਼ਿਪ ਪੰਜਾਬ ਦੀ ਜਿਹੜੀ, ਹੈਲੋ ਸਤਿ ਸ੍ਰੀ ਅਕਾਲ ਜੀ। ਹਾਂ ਜੀ, ਜੰਮੂ ਸਾਹਿਬ ਬਲਿਹਾਰ ਸਿੰਘ ਰੰਧਾਵਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ ਦੱਸੋ ਜੀ। ਹਾਂ ਜੀ, ਹਾਂ ਜੀ, ਜੰਮੂ ਸਾਹਿਬ ਨਵੇਂ ਸਾਲ ਦਾ ਪਹਿਲਾ ਪ੍ਰੋਗਰਾਮ ਹੈ ਤੁਹਾਡਾ ਤੇ ਪਿਛਲੇ ਸਾਲ ਦੇ ਤੁਹਾਡੇ ਸਾਰੇ ਪ੍ਰੋਗਰਾਮ ਬੜੇ ਵਧੀਆ, ਬੜੀ ਦਿਲਚਸਪੀ ਨਾਲ ਲੋਕਾਂ ਨੇ ਦੇਖੇ ਤੇ ਸੁਣੇ ਆ ਤੇ ਅੱਜ ਮੈਂ ਤਾਂ ਇੱਕ ਨਵੇਂ ਸਾਲ ਸਰਬੱਤ ਦੇ ਭਲੇ ਦੀ ਕਾਮਨਾ ਕਰਦਾ ਤੇ ਡਾਕਟਰ ਖੁਸ਼ਹਾਲ ਸਿੰਘ ਹੁਣਾਂ ਨੂੰ ਬੜਾ ਪਿਆਰ ਨਾਲ ਰੀਝ ਨਾਲ ਸੁਣੀਦਾ ਸੀ ਤੇ ਬਾਕੀ ਲੰਬਾ ਚੌੜੀ ਮੈਂ ਗੱਲ ਨਹੀਂ ਕਰਨੀ ਕਿਉਂਕਿ ਭੋਲ ਸਾਹਿਬ ਬੜੀ ਵਿਸਥਾਰ ਨਾਲ ਗੱਲ ਕਰ ਗਏ ਆ। ਮੈਂ ਤਾਂ ਸਿਰਫ ਇੱਕ ਗੱਲ ਕਹਿਣੀ ਆ ਕਿ ਇਸ ਰੈਲੀ ਤੋਂ ਸਾਬਤ ਹੋ ਗਿਆ ਵੀ ਭਾਜਪਾ ਦਾ ਕੈਪਟਨ ਅਮਰਿੰਦਰ ਸਿੰਘ ਦਾ ਤੇ ਸੁਖਦੇਵ ਸਿੰਘ ਢੀਂਡਸੇ ਦਾ ਇਹਨਾਂ ਦਾ ਪੰਜਾਬ ਦੇ ਵਿੱਚ ਆਧਾਰ ਹੈ ਨੀ। ਬਿਲਕੁਲ ਵਿਅੰਗ ਤੁਹਾਡਾ ਬਹੁਤ ਸ਼ਾਨਦਾਰ ਆ ਕਿਉਂਕਿ ਜੇ ਜਿਹੜਾ ਆਧਾਰ ਹੋਵੇ ਕੋਈ ਵੀ ਜਿੰਨੀਆਂ ਮਰਜ਼ੀ ਪ੍ਰਤੀਕੂਲ ਪਰਿਸਥਿਤੀਆਂ ਹੋਣ ਪੰਜਾਬ ਦੇ ਲੋਕ ਜੁੜ ਜਾਂਦੇ ਆ। ਚੱਬੇ ਦਾ ਇਕੱਠ ਸਾਨੂੰ ਦੱਸਦਾ, ਸਾਨੂੰ ਬਰਗਾੜੀ ਦਾ ਇਕੱਠ ਦੋ ਦੱਸਦੇ ਆ, 6 ਲੱਖ ਬੰਦਾ ਉੱਥੇ ਚਲਾ ਗਿਆ ਸੀ ਰੋਕਾਂ ਦੇ ਬਾਵਜੂਦ ਤੇ 4-5 ਲੱਖ ਬੰਦਾ ਇੱਥੇ ਬਰਗਾੜੀ ਪਹੁੰਚ ਗਿਆ ਸੀ ਰੋਕਾਂ ਦੇ ਬਾਵਜੂਦ। ਕੋਈ ਵੀ ਚਾਹੇ ਵੈਦਰ ਜਿੰਨਾ ਮਰਜ਼ੀ ਖਰਾਬ ਹੁੰਦਾ, ਚਾਹੇ ਸਰਕਾਰਾਂ ਦਾ ਕੁਛ ਵੀ ਹੁੰਦਾ, ਰੋਕ ਨਹੀਂ ਸਕਦੇ ਲੋਕਾਂ ਨੂੰ, ਪੰਜਾਬੀਆਂ ਨੂੰ। ਤੇ ਇੱਥੋਂ ਇਹ ਸਾਬਤ ਹੁੰਦਾ ਵੀ ਇਹਨਾਂ ਦਾ ਆਧਾਰ, ਮੈਂ ਇੱਕੋ ਗੱਲ ਕਰਨੀ ਸੀ, ਇਹਨਾਂ ਦਾ ਹੀਜ ਪਿਆਜ ਟੋਇਆ ਗਿਆ ਜੋਇਆ ਗਿਆ, ਬਾਕੀ ਗੱਲਾਂ ਤੁਸੀਂ ਕਿਉਂਕਿ ਵਧੀਆ ਕਰ ਲੈਣੀਆਂ ਮੇਰੇ ਨਾਲ। ਪੰਜਾਬ ਦਾ ਪੈਕੇਜ ਤੁਸੀਂ ਮਰਵਾ ਦਿੱਤਾ ਸਾਰਿਆਂ ਨੇ ਰਲ ਮਿਲ ਕੇ। ਅੱਜ ਜਿਹੜਾ ਬੀਜੇਪੀ ਦੀ ਲੀਡਰਸ਼ਿਪ ਮਿਲ ਰਹੀ ਆ ਰਾਜਪਾਲ ਨੂੰ, ਮਿਲ ਚੁੱਕੀ ਹੈ ਜੀ, ਮਿਲ ਚੁੱਕੀ ਹੈ, ਤਾਂ ਉਹਨਾਂ ਨੇ ਤਾਂ ਇਹੀ ਕਹਿਣਾ ਕਿ ਪੰਜਾਬ ਦੇ ਵਿੱਚ ਜਿਹੜਾ ਆ ਉਹ ਹਾਲਾਤ ਖਰਾਬ ਨੇ ਅਤੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਜਾਵੇ। ਇਲੈਕਸ਼ਨ ਜਦੋਂ ਅਨਾਊਂਸ ਹੋਣ ਵਾਲੇ ਹੈ ਉਸ ਸਮੇਂ ਇਹ ਕਰ ਲੈਣਾ ਕਿ ਸਰਕਾਰ ਦਾ ਐਕਚੁਲੀ ਟਾਈਮ ਹੈ ਜਿਹੜਾ ਉਹ ਹਫ਼ਤਾ ਕੁ ਰਹਿ ਗਿਆ, ਹਫ਼ਤੇ ਬਾਅਦ ਜਿਹੜਾ ਉਹ ਸਾਰਾ ਕੰਟਰੋਲ ਇਲੈਕਸ਼ਨ ਕਮਿਸ਼ਨ ਕੋਲ ਚਲੇ ਜਾਣਾ, ਉਹ ਤਾਂ ਕੇਂਦਰ ਏਜੰਸੀ ਦੇ ਅੰਦਰ ਹੀ ਹੈ। ਸੋ ਇਸ ਕਰਕੇ ਜੇਕਰ ਸਰਕਾਰ ਦਾ ਸੀਗੀ ਜਿਸ ਤਰ੍ਹਾਂ ਦੇ ਇੰਟਰਨੈਸ਼ਨਲ ਹਾਲਾਤ ਨੇ ਉਹਦੇ ਵਿੱਚ ਇਹ। ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜੀ, ਜੰਮੂ ਸਾਹਿਬ ਸਤਿ ਸ੍ਰੀ ਅਕਾਲ ਜੀ, ਵੈਲਕਮ ਜੀ, ਤੁਹਾਡਾ ਸਵਾਗਤ ਹੈ। ਮੈਂ ਜੀ ਮਾਂ ਫਿਰ ਡਾਕਟਰ ਸਾਹਿਬ, ਮੈਂ ਮਨਜੀਤ ਸਿੰਘ ਚੀਮਾ ਬੋਲਦਾ। ਹਾਂਜੀ ਹਾਂਜੀ ਬੋਲੋ ਜੀ ਚੀਮਾ ਸਾਹਿਬ। ਵੈਸੇ ਤਾਂ ਜੰਮੂ ਸਾਹਿਬ ਤੁਹਾਡੀ ਬੁੱਲਾ ਦੀ ਸਮਾਲ ਨਹੀਂ ਸਭ ਕੁਛ ਕਹਿਤਾ, ਹੁਣ ਜੋ ਮੈਨੂੰ ਕਹਿਣਾ ਚਾਹੀਦਾ ਸੀਗਾ ਕਹਿ ਲਓ ਕਹਿ ਲਓ। ਤੇ ਨਹੀਂ ਨਹੀਂ ਪਤਾ ਕੀ ਵੱਡੀ ਗੱਲ, ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਮੋਦੀ ਨੇ ਜੋ ਕਿਸਾਨਾਂ ਨੂੰ ਟ੍ਰੀਟ ਕੀਤਾ ਨਾ ਇੱਕ ਸਾਲ ਉੱਥੇ, ਇਹਦੇ ਹੰਕਾਰ ਨੇ ਉਹਦਾ ਇਹਨੂੰ ਜਵਾਬ ਮਿਲਿਆ। ਪਰ ਮੈਂ ਕੋਈ ਕਿਸੇ ਨਾ ਸਿਕਿਉਰਿਟੀ 'ਚ ਜਾਣਾ ਨਾ ਹੋਰ ਕਿਸੇ, ਠੀਕ ਜੀ, ਕਹਿੰਦੇ ਹੰਕਾਰਿਆ ਸੋ ਮਾਰਿਆ, ਠੀਕ ਹੈ ਜੀ, ਸਮਝ ਨਹੀਂ। ਇਹਦੇ ਤੋਂ ਸਾਡੇ ਪੰਜਾਬ ਦੇ ਮੈਂ ਕਿਹਾ ਸਿੱਧੂ ਨੂੰ ਵੀ, ਦਾਦੂ ਆਹ ਨੂੰ ਵੀ ਤੇ ਹੋਰ ਵੀ 2-4 ਲੀਡਰ ਜਿਹੜੇ ਐਵੇਂ ਚੀਕਾਂ ਮਾਰਦੇ, ਇਹਨਾਂ ਨੂੰ ਵੀ ਇਹ ਥੋੜ੍ਹੇ ਜਿਹਾ ਠੰਡੇ ਜਿਹਾ ਹੋ ਕੇ ਚੱਲਣ, ਪੰਜਾਬ ਦੇ ਲੋਕ ਸਭ ਜਾਣਦੇ ਆ। ਠੀਕ ਠੀਕ ਠੀਕ। ਸੋ ਇਸ ਕਰਕੇ ਮੈਂ ਕਹਿੰਦਾ ਇਹ ਮੋਦੀ ਨੂੰ ਬਹੁਤ ਵਧੀਆ, ਮੈਂ ਤਾਂ ਇੰਨਾ ਜਾਣੀ ਖੁਸ਼ ਹੋਇਆ ਨਾ ਕੱਲ੍ਹ ਦੇਖ ਕੇ ਉਹਦਾ ਜੋ ਹੋਇਆ ਉਹਦੇ ਨਾਲ, ਇਹਨੀ ਜੋ ਕਿਸਾਨਾਂ ਦੀ ਦੁਰਦਸ਼ਾ ਕੀਤੀ ਉੱਥੇ ਦਿੱਲੀ ਦੇ ਵਿੱਚ। ਚਲੋ ਮੈਂ ਕਹਿੰਦਾ ਇਹਨਾਂ ਨੇ ਉਹਦਾ ਜਵਾਬ ਪਤਾ ਕਿਉਂ ਹੋਇਆ ਹੈ, ਕਿਉਂਕਿ ਜੇ ਇਹਨੀ ਫੈਸਲਾ ਵੀ ਕੀਤਾ ਕੇਸ ਵਾਪਸ ਲਏ ਸੀ ਤਾਂ ਉਹਨਾਂ ਨਾਲ ਬੈਠ ਕੇ ਪਿਆਰ ਨਾਲ ਗੱਲ ਕਰਦੇ, ਲੋਕ ਥੋੜ੍ਹੇ ਜਿਹਾ ਉਹਨਾਂ ਨਾਲ ਕਹਿੰਦੇ ਟੁੱਟੀ ਬਾਂਹ ਫੇਰ ਗੱਲ ਨੂੰ ਆਉਂਦੀ ਹੁੰਦੀ ਜੇ ਬੰਨੋ, ਠੀਕ। ਔਰ ਇਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨਾਲ ਜਿਹੜੀ ਟ੍ਰੀਟਮੈਂਟ ਸੀ, ਮੈਂ ਕਹਿੰਦਾ ਉਹਦਾ ਪਹਿਲਾ ਟ੍ਰੇਲਰ ਜਿਹਾ ਦੱਸਿਆ, ਮੈਂ ਕਹਿੰਦਾ ਪ੍ਰਮਾਤਮਾ ਇਹਨੂੰ ਕਰੇਗਾ, ਠੀਕ। ਓਕੇ ਜੀ, ਓਕੇ ਜੀ, ਓਕੇ, ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਅਸੀਂ ਇਸ ਗੱਲ ਨਾਲ ਤਾਂ ਬਿਲਕੁਲ ਨਹੀਂ ਸਹਿਮਤ ਵੀ ਪ੍ਰਧਾਨ ਮੰਤਰੀ ਨੂੰ ਰੋਕਿਆ ਜਾਂਦਾ। ਪ੍ਰਧਾਨ ਮੰਤਰੀ ਨੂੰ ਉੱਥੇ ਜਾਣ ਦੇਣਾ ਚਾਹੀਦਾ ਹੈ, ਪ੍ਰਧਾਨ ਮੰਤਰੀ ਦੇ ਸਵਾਗਤ 'ਚ ਜਿੰਨੇ ਲੋਕ ਆਏ ਸੀ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ, ਪ੍ਰਧਾਨ ਮੰਤਰੀ ਨੂੰ ਵੀ ਸੱਚ ਦਾ ਸਾਹਮਣਾ ਕਰ ਲੈਂਦੇ ਤਾਂ ਇਹ ਜ਼ਿਆਦਾ ਵਧੀਆ ਗੱਲ ਹੋਣੀ ਸੀ ਸਾਡੀ। ਇਹ ਕੋਈ ਜੰਮੂ ਸਾਹਿਬ ਜੀ ਰੋਕਿਆ ਕਿਸੇ ਨੇ ਹੈ ਹੀ ਨਹੀਂ, ਰੋਕਿਆ ਤਾਂ ਜੇਕਰ ਪ੍ਰਧਾਨ ਮੰਤਰੀ ਕੋਲ ਜਾਣਾ ਹੁੰਦਾ ਤਾਂ ਉੱਥੇ ਪਹੁੰਚਾਉਣ ਦੇ ਹੋਰ ਪ੍ਰਬੰਧ ਹੋ ਸਕਦੇ ਸੀ, ਇਹ ਨਹੀਂ।
ਪਰ ਉਹਨਾਂ ਨੇ ਪ੍ਰੈਸ ਸਾਹਿਬ ਇਹ ਕਿਹਾ ਜਾਂਦਾ ਵੀ ਜਦੋਂ ਵੀ ਪ੍ਰਧਾਨ ਮੰਤਰੀ ਨੇ ਕਿਸੇ ਵੀ ਥਾਂ ਤੇ ਜਾਣਾ ਹੁੰਦਾ ਇੱਕ ਅਲਟਰਨੇਟਿਵ ਰੂਟ ਜ਼ਰੂਰ ਹੁੰਦਾ ਕਈ ਹੁੰਦੇ ਆ ਜੀ ਕਈ ਪ੍ਰਬੰਧ ਹੁੰਦੇ ਆ ਤੇ ਜਦੋਂ ਦੋ ਦੋ ਤਿੰਨ ਤਿੰਨ ਹੈਲੀਪੈਡ ਬਣਦੇ ਆ ਤੇ ਅਲਟਰਨੇਟਿਵ ਰੂਟ ਸਾਨੂੰ ਜਾਇਆ ਜਾਣਾ ਚਾਹੀਦਾ ਸੀ ਸੱਤ ਹੈਲੀਕਾਪਟਰ ਹੈਲੀਪੈਡ ਤਿਆਰ ਕੀਤੇ ਗਏ ਸੀਗੇ ਉਹ ਸਭ ਕੁਝ ਹੋ ਸਕਦਾ ਸੀ ਪਰ ਉਹ ਜਾਣਬੁੱਝ ਕੇ ਜਿਹੜਾ ਜਿਸ ਤਰ੍ਹਾਂ ਦਰਸ਼ਕਾਂ ਦਾ ਵੀ ਸਾਰਿਆਂ ਸਾਡਾ ਦਾ ਵਿਚਾਰ ਹੈ ਕਿ ਇਹ ਸਾਰਾ ਕੁਝ ਸ਼ਾਸਕ ਅਧੀਨ ਪੰਜਾਬ ਨੂੰ ਸਿਰਫ ਬਦਨਾਮ ਕਰਕੇ ਪੰਜਾਬ ਦੇ ਸਿਰ ਭਾਂਡਾ ਭੰਨਣ ਕਰਕੇ ਇਹ ਸਾਰਾ ਕੁਝ ਹੋਇਆ ਦੂਜਾ ਜਿਹੜੀ ਅਸੀਂ ਗੱਲ ਕਰ ਰਹੇ ਸੀ ਰਾਸ਼ਟਰਪਤੀ ਰਾਜ ਲਾਉਣ ਦੀ ਜਿਸ ਤਰ੍ਹਾਂ ਬੀਜੇਪੀ ਨੇ ਮੰਗ ਕੀਤੀ ਹੈ ਜੇ ਉਹਨਾਂ ਦੀ ਮੰਗ ਪ੍ਰਵਾਨ ਕਰਕੇ ਕੇਂਦਰ ਸਰਕਾਰ ਇੱਥੋਂ ਗਵਰਨਰ ਸਾਹਿਬ ਸਿਫਾਰਿਸ਼ ਭੇਜ ਦਿੰਦੇ ਆ ਤਾਂ ਹਮੇਸ਼ਾ ਹੀ ਇੱਦਾਂ ਹੁੰਦਾ ਗਵਰਨਰ ਤਾਂ ਹੀ ਭੇਜਦਾ ਰਿਪੋਰਟ ਜਦੋਂ ਉਹ ਤੋਂ ਮੰਗੀ ਜਾਂਦੀ ਹੈ ਉਦੋਂ ਮਹਿਕਮੇ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਇਸ਼ਾਰਾ ਹੁੰਦਾ ਆ ਜੇ ਪ੍ਰਧਾਨ ਮੰਤਰੀ ਸਾਹਿਬ ਇਸ਼ਾਰਾ ਕਰਕੇ ਗਏ ਕਿ ਪੰਜਾਬ ਦੀ ਸਰਕਾਰ ਤੋੜਨੀ ਹੈ ਤਾਂ ਇਸ ਸਮੇਂ ਹਮਦਰਦੀ ਆ ਜਿਹੜੀ ਉਹ ਜਿਹੜੀ ਕਾਂਗਰਸ ਨਾਲ ਵਧੇਗੀ ਅਤੇ ਬੀਜੇਪੀ ਦਾ ਹੋਰ ਪਾਰਟੀਆਂ ਦਾ ਹੋਰ ਨੁਕਸਾਨ ਹੋਊਗਾ ਦੂਜੀ ਗੱਲ ਹੈ ਜਿਹੜਾ ਲਾਹਾ ਲੈਣਾ ਚਾਹੁੰਦੀਆਂ ਨੇ ਉਹ ਦੂਜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦਾ ਵੀ ਜਿਹੜਾ ਇਹਦੇ 'ਚ ਨੁਕਸਾਨ ਹੋਏਗਾ ਰਾਸ਼ਟਰਪਤੀ ਰਾਜ ਆ ਜਿਹੜਾ ਜਿਸ ਤਰ੍ਹਾਂ ਸੁਖਬੀਰ ਬਾਦਲ ਜਾਂ ਆਮ ਆਦਮੀ ਪਾਰਟੀ ਦੇ ਵੀ ਕੁਝ ਲੀਡਰ ਮੰਗ ਕਰ ਰਹੇ ਆ ਤਾਂ ਇਹ ਪੰਜਾਬ ਦੇ ਵਿੱਚ ਕੋਈ ਬਹੁਤਾ ਵਧੀਆ ਰੁਝਾਨ ਨਹੀਂ ਇਹ ਪੰਜਾਬ ਦੇ ਜਿਹੜੇ ਫੈਡਰਲ ਸਿਸਟਮ ਹੈ ਉਹਦੇ ਉੱਤੇ ਹਮਲਾ ਆ ਉਹ ਭਾਵੇਂ ਕੋਈ ਪਾਰਟੀ ਕਰ ਰਹੀ ਹੋਵੇ ਕੋਈ ਲੀਡਰ ਕਰ ਰਿਹਾ ਹੋਵੇ ਕਿਉਂਕਿ ਜੇਕਰ ਦੋਸ਼ ਹੋਵੇ ਵੀ ਮੰਨ ਲਈਏ ਵੈਸੇ ਤਾਂ ਦੋਸ਼ ਹੈ ਨਹੀਂ ਜੇਕਰ ਦੋਸ਼ ਹੋਵੇ ਵੀ ਤਾਂ ਪੰਜਾਬ ਦੇ 3 ਕਰੋੜ ਲੋਕਾਂ ਨੂੰ ਉਹਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ ਮੰਨ ਲਓ ਜੇ ਕਿਸੇ ਪੋਲੀਟੀਕਲ ਪਾਰਟੀ ਦੇ ਬੰਦੇ ਨੇ ਜਾਂ ਕਾਂਗਰਸ ਦੇ ਕਿਸੇ ਬੰਦੇ ਨੇ ਜਾਂ ਚੰਨੀ ਸਾਹਿਬ ਦੇ ਬੰਦੇ ਨੇ ਕੋਈ ਜਾਣਬੁੱਝ ਕੇ ਵੀ ਇਹਦੇ ਵਿੱਚ ਕੁਤਾਹੀ ਕੀਤੀ ਹੈ ਅਤੇ ਉਹਦੀ ਸਜ਼ਾ ਪੰਜਾਬੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਨਹੀਂ ਦਿੱਤੀ ਜਾ ਸਕਦੀ ਜਿਹੜੇ ਸੋਚ ਰਹੇ ਆ ਕਿ ਦਿੱਤੀ ਜਾਵੇ ਸਜ਼ਾ ਉਹ ਜਿਹੜਾ ਪੰਜਾਬ ਨਾਲ ਵੀ ਦੁਸ਼ਮਣੀ ਪਗਾ ਰਹੇ ਆ ਅਤੇ ਉਹ ਆਪਣੇ ਭਵਿੱਖ ਵਾਸਤੇ ਵੀ ਜਿਹੜੇ ਅੱਗੇ ਕੰਦੇ ਪਏ ਹੈ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਹਾਂਜੀ ਚੜ੍ਹਦੀ ਕਲਾ ਪਾਲ ਸਿੰਘ ਬੋਲਦਾ ਹਾਂਜੀ ਹਾਂਜੀ ਪਾਲ ਸਿੰਘ ਜੀ ਬੋਲੋ ਹਾਂਜੀ ਰੰਗੀਆਂ ਰੰਗਾਈਆਂ ਰਹਿ ਗਈਆਂ ਤੇਰੀ ਪੱਗ ਦੇ ਨਾਲ ਦੀਆਂ ਚੁੰਨੀਆਂ ਠੀਕ ਹੈ ਹਾਂਜੀ ਮੇਰਾ ਸਵਾਲ ਇਹ ਆ ਬਈ ਜੋ ਹੋਇਆ ਉਹ ਤਾਂ ਚਲੋ ਸਾਨੂੰ ਮੈਂ ਉਸ ਚੀਜ਼ ਤੇ ਨਹੀਂ ਜਾ ਰਿਹਾ ਮੈਂ ਇਸ ਗੱਲ ਨੂੰ ਤੁਹਾਨੂੰ ਪੁੱਛਦਾ ਆ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਅਲਾਇੰਸ ਪਾਰਟੀਆਂ ਹੋਈਆਂ ਸੀ ਉਹਨਾਂ ਚੋਂ ਕਿਸੇ ਬੰਦੇ ਨੇ ਮੋਹਰੇ ਆ ਕੇ ਕੋਈ ਬਿਆਨ ਨਹੀਂ ਦਿੱਤਾ ਨਹੀਂ ਜੀ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਜੀ ਉਹਨਾਂ ਨੇ ਤਾਂ ਜੀ ਟਵੀਟ ਕਰਕੇ ਕੱਲ ਇਹ ਕਹਿਤਾ ਸੀ ਜਿਹੜੇ ਬਾਕੀ ਦੇ ਉਹਨਾਂ ਨੇ ਤਾਂ ਕਹਿਤਾ ਸੀ ਜੀ ਅਸੀਂ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੇ ਹਾਂ ਹਾਂਜੀ ਤੇ ਮਤਲਬ ਤਾਂ ਦੇਖੋ ਟਵੀਟ ਕਰਨਾ ਮੈਂ ਆਪਾਂ ਅੱਗੇ ਵੀ ਇਸ ਗੱਲ ਤੇ ਗੱਲ ਕੀਤੀ ਸੀ ਜਦੋਂ ਕਿਸਾਨਾਂ ਨੇ ਮੋਰਚਾ ਜਿੱਤਿਆ ਸੀ ਉਦੋਂ ਤਾਂ ਕਿਸੇ ਨੇ ਕੋਈ ਟਵੀਟ ਨਹੀਂ ਸੀ ਕੀਤਾ ਤੇ ਹੁਣ ਦਵਾ ਸਾਡੀ ਟਵੀਟ ਵੀ ਬਾਹਰ ਆ ਗਏ ਮਸਲਾ ਇਹ ਆ ਵੀ ਤੁਸੀਂ ਸੋਚਣ ਵਾਲੀ ਆਪਾਂ ਇੱਕ ਚੀਜ਼ ਨੂੰ ਸੋਚਣਾ ਵੀ ਜਦੋਂ ਪ੍ਰਧਾਨ ਮੰਤਰੀ ਦੀਆਂ 4 ਸਿਕਿਉਰਿਟੀਆਂ ਹੁੰਦੀਆਂ ਸਭ ਤੋਂ ਸਿਕਿਉਰਿਟੀ ਚੌਥੇ ਨੰਬਰ ਦੀ ਸਿਕਿਉਰਿਟੀ ਆ ਉਹ ਪੰਜਾਬ ਪੁਲਿਸ ਆ ਬਾਕੀ ਜਿਹੜੀਆਂ 3 ਉਹਦੇ ਆਲੇ ਦੁਆਲੇ ਘੁੰਮਦੀਆਂ ਆਪਾਂ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ ਜਦੋਂ ਕੋਈ ਡਾਊਨ ਜਾਂਦਾ ਨਾ ਉਹਦੇ ਮੋਹਰੇ 20 ਗੱਡੀਆਂ ਹੁੰਦੀਆਂ ਪਿੱਛੇ 20 ਗੱਡੀਆਂ ਹੁੰਦੀਆਂ ਗੱਬੇ ਡਾਊਨ ਦੀ ਗੱਡੀ ਹੁੰਦੀ ਇੱਥੇ ਡਾਊਨ ਦੀ ਗੱਡੀ ਸਭ ਤੋਂ ਮੋਹਰੇ ਠੀਕ ਠੀਕ ਸਾਨੂੰ ਇਸ ਚੀਜ਼ ਦੇ ਉੱਤੇ ਸੋਚਣਾ ਪਊਗਾ ਬਈ ਉਹ ਜਿਹੜੀਆਂ ਉੱਥੇ ਸਿਕਿਉਰਿਟੀ ਦੀਆਂ ਗੱਡੀਆਂ ਆ ਉਹ ਮੋਹਰੇ ਕਿਉਂ ਨਹੀਂ ਲੱਗੀਆਂ ਬੀਜੇਪੀ ਦਾ ਫਲੈਗ ਫੜਿਆ ਆ ਹਾਂਜੀ ਹਾਂਜੀ ਉਹਦੇ ਉੱਤੇ ਸਾਨੂੰ ਦੱਸੋ ਠੀਕ ਠੀਕ ਦੇਖੋ ਜੀ ਇੱਕ ਤਾਂ ਮੈਂ ਸਮਝਦਾ ਵੀ ਪ੍ਰਧਾਨ ਮੰਤਰੀ ਇੱਕ ਰਿਸਪੈਕਟਡ ਪੋਸਟ ਆ ਉਹਦੇ ਬਾਰੇ ਉਹਨੂੰ ਡਾਊਨ ਮੈਂ ਨਹੀਂ ਸਮਝਦਾ ਵੀ ਇਹੋ ਜਿਹੇ ਸ਼ਬਦ ਨਾਲ ਸੰਬੋਧਨ ਕਰਨ ਦੀ ਲੋੜ ਹੈਗੀ ਹੈ ਸਾਨੂੰ ਜੋ ਪ੍ਰੈਕਟਿਸ ਦੇ ਵਿੱਚ ਵਾਪਰ ਰਿਹਾ ਉਹਦੀ ਗੱਲ ਕਰਨ ਦੀ ਲੋੜ ਹੈਗੀ ਮੈਨੂੰ ਲੱਗਦਾ ਪ੍ਰੈਸ ਸਾਹਿਬ ਇਹਦੇ ਨਾਲ ਇੱਕ ਤਾਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਵੀ ਤਾਂ ਲੋਕ ਉੱਥੇ ਜਾਣੇ ਸੀ ਰੈਲੀ 'ਚ ਉਹ ਵੀ ਐਕਸਪੋਜ਼ ਹੋਏ ਉਹਦੇ ਨਾਲ ਸੁਖਦੇਵ ਸਿੰਘ ਢੂੰਡਸਾ ਦਾ ਜਿਹੜਾ ਸੰਯੁਕਤ ਅਕਾਲੀ ਦਲ ਹੈ ਉਹਦਾ ਵੀ ਪਤਾ ਲੱਗ ਗਿਆ ਟੋਟਲ ਜਿਹੜਾ ਗੱਠਜੋੜ ਬਣ ਗਿਆ ਬਣਿਆ ਹੈ ਇਹ ਸਾਰਾ ਹੀ ਨਹੀਂ ਐਕਸਪੋਜ਼ ਹੋ ਗਿਆ ਕੱਲ੍ਹ ਸਾਰੇ ਹੀ ਨਹੀਂ ਬੇਨਕਾਬ ਹੋ ਗਏ ਵੇਖੋ ਜੀ ਅਸਲੀ ਗੱਲ ਹੈ ਜੰਮੂ ਸਾਹਿਬ ਜੀ ਇਹ ਗੱਠਜੋੜ ਲੀਡਰਾਂ ਦਾ ਆ ਲੋਕਾਂ ਦਾ ਤਾਂ ਗੱਠਜੋੜ ਹੈ ਨਹੀਂ ਹੈਲੋ ਹਾਂਜੀ ਹੈਲੋ ਜੀ ਹੈਲੋ ਸਤਿ ਸ੍ਰੀ ਅਕਾਲ ਬਲਵਿੰਦਰ ਸਿੰਘ ਜੰਮੂ ਔਰ ਡਾਕਟਰ ਖੁਸ਼ਾਲ ਸਿੰਘ ਸਤਿ ਸ੍ਰੀ ਅਕਾਲ ਜੀ ਮੈਂ ਦਸਾਂਝ ਬੋਲਦਾ ਹਾਂਜੀ ਹਾਂਜੀ ਬੋਲੋ ਬੜੀ ਦੇਰ ਬਾਅਦ ਤੁਹਾਡੀ ਆਵਾਜ਼ ਸੁਣੀ ਜੀ ਅਸੀਂ ਤੁਹਾਡੀ ਆਵਾਜ਼ ਸੁਣ ਕੇ ਬੜੇ ਖੁਸ਼ ਰਹਿੰਦੇ ਆ ਸਤਿ ਸ੍ਰੀ ਅਕਾਲ ਜੋ ਕੁਝ ਕੱਲ ਹੋਇਆ ਉਹਦੇ ਬਾਰੇ ਮੇਰਾ ਆਪਣਾ ਬਾਕੀ ਲਗਭਗ ਜਿੰਨੇ ਵੀ ਕੰਟਰੀਬਿਊਟਰ ਆਏ ਜਾਂ ਦਰਸ਼ਕ ਸਾਰਿਆਂ ਦਾ ਲਗਭਗ ਇੱਕੋ ਜਿਹਾ ਵਿਚਾਰ ਸੀਗਾ ਅਸਲ ਦੇ ਵਿੱਚ
प्रचार करने दे साधन भी कुछ साडा जिहड़ा सिस्टम आ सारे एक वैन च कई दफा बह जाने प्रचार करने दे तो जान बुझ के करदे आ। हां जी हां जी क्योंकि जे एक साजिश सी जो कुछ कल होया और उस साजिश मोदी ने खुद रची सी बीजेपी ने रची सी साजिश क्योंकि तुसी नक्शा देखो बठिंडे दे विचो अपने वाइजा च गया हां जी ते बठिंडे तो बाकी एक गल जरूर अपन नोट कर लेनी चाहिए कि मुल्क का प्राइम मिनिस्टर हो गया और उन्होंने मिनट मिनट की खबर स्टेज तो उतो ना आई हो कभी पॉसिबल ही नहीं हो सकता हाँ जी। ते वो और फिर दूजी गल है कि दो या तीन दिन पहलो ओबराहां साहब की जथेबंदी ने 649 पिंडां दे विच मोदी दियां फीसियां जां पुतले साड़े आ गए हाँ जी हाँ जी। और जे कभी यह कभी हो ही नहीं सकता कि हिंदुस्तान की सरकार मालवे का या पंजाब के पोलीटिकल माहौल का या एक समुचे माहौल का ना पता हो हाँ जी। ओ, अच्छा जे मैं नक्शा भी देखता रहना बठिंडे तो उन्हें यह प्लान बनाई कि मैं हसानी वाले हैड से जाना जेड़ा कि तकरीबन 80-90 किलोमीटर पंजाब ही ला। हाँ जी, हाँ जी। अच्छा और उन्होंने एक पहला पता सगा कि अपने देश की सरकार पंजाब की सरकार ने जिन्हें भी रस्ते फिरोजपुर जाते सारे उत्ते जेडे किसान वागे वह डटे पे सके और रस्ते रोके जेडे सके हिफाजत लिए रोके सके पंजाब की सरकार ने और इनू भी पता सगा कि इनू रस्ते दे विचो मिलने हैं कित ना कित और जान बुझ के इन्हें उस चीज का पखंड रचाया क्योंकि यदि तुम बैकग्राउंड चल जाओ 7-8 साल हो गया यह शुरू तो माहौल यह रहा है लोगों के वंट के लोगों के एक मजहबी जनून जरा भड़का और आप एक पासे रह के इंसाफ करने वाला बन जाना। कुछ लोग बेचारे भोले पाले वो कहें जी उन्हें 42,000 करोड़ का इतने आ के देना है। मैं मेरा यह विचार आ दिल्लियों अनाउंस करके आ जो कुछ भी करना है तो शायद कुछ लोग रिस्पैक्ट कर दे पंजाब के किसान ने या पंजाब के मुल्क का माहौल मैं कहूँगा यह ठीक है कि वह मीडिया जोड़ा अच्छे तरीके नहीं दर्शा रहा मुल्क एक माहौल पैदा हो गया खास तौर पर 13 महीने की जी स्ट्रगल चली सी किसान की उस तो बाद के इन्हों का जो विकार वह बिल्कुल खराब हो रहा है ठीक है। और यह एक कांग्रेस के जुम्मे लाने या होर किसान के जुम्मे कल की गल आ गई कि एक वीडियो जम्मू साहब ने अपने जम्मू साहब की उन्होंने नाम पन्नू साहब ने पाई तो पन्नू साहब के नाल भी मेरा थोड़ा रहिंदा संपर्क कई ने पाइया हुई जी वीडियो तो एक नहीं अनेक वीडियो चल रही इस वे उन्हें असल मैं ब्रीफ करना चाहना उन्हें मूल तत्व यह सगा कि यह कुछ नहीं जी वे रस्ते रोकने चाहिए पंजाब च गवर्नरी राज आजगा तो फिर मुल्क के हालात जोड़े बड़े खराब हो जाएंगे सानू पता होना चाहिए भी गवर्नरी राज की हिंदा। अच्छा मैं भी उन्होंने लिख के पाया भी हिंदुस्तान के लोगों ने बहुत सारे गवर्नरी राज देखे आ तो यह हिंदुस्तान के लोगों का हक सगा पंजाब के लोगों का खास तौर के उत्ते कि वो ये रस्ते रोकन और इनू अनवेलकम कहना ठीक है जी तेरी गल आ गई है जी। तो इस करके साडे लोगों ने जो कुछ उत्थे गल किया गा वो कोई माड़ा नहीं किया यह साजिश सी और ये रस्ते जिहड़े रोके सीगे मतलब ये हिफाजत लई सरकार ने दर्शनपाल ने थोड़ा कल NDTV ते बोलिया वो कहिंदा भी असीं इत्थे मतलब पुतला इहदा साड़न लई फलाने पिंड जा रहे सीगे असी कोई नहीं रस्ता रोकया सानू पुलिस ने रोकया इत्थे। सो इस करके ना ये ना लोगों से सुट्टो तो ना किसी पार्टी से सुट्टो ये साजिश ही उन्होंने पता सीगा कि वो डट के मुखालफत होनी आ उन्होंने ये भी पता लग रहा है भी कुर्सियां खाली है उत्थे और अपनी इज्जत बचाने की खातर ते इल्जाम किसी होर ते लाने की खातर यह सारी एक साजिश रची गई थी। हो सकता है कि आने वाले समय के लोग जेडे तो जानकारी होर हासिल कर लैन। ठीक ठीक जी ठीक बहुत मेहरबानी थोड़ी धन्यवाद जी बाकी थोड़ा प्रोग्राम सुनते रहने मेहरबानी थैंक यू जी थैंक यू। हाँ जी प्रेस साहब हाँ जी जिस तरह असं गल कर रहे थे सारे जिस तरह यतन किया मीडिया के कुछ हिस्से ने भी कल ये दसिया आ कि सारे नू विदेशां नाल जोड़न की गल की है क्योंकि वो तो हमेशा इस तरह ताक च रेंदे आ ते इत्थे पंजाब च रहण वाले लोग जिहड़े जाणदे आ असीं जो जमीनी हकीकतां नू वो जाणदे आ कि किसी भी उस बाहरली एजेंसी का जां किसी होर का
पंजाब दे विच कोई आधार नहीं कि लोग उन्हां दे दी गल मन के प्रधानमंत्री का विरोध करन जां सपोर्ट करन, वह इन्ने समर्थ नहीं कोई भी जथेबंदी। ये लोगों के जिहड़ा पिछले जिस तरह दर्शकों ने भी दस्सिया आ, जिहड़ा पिछले साल डेढ़ साल तो पंजाब का माहौल बनया होया आ, उहदा ही रिजल्ट सीगा कि पंजाब दे विच जिहड़ा आ कल जिहड़ा उहदा प्रतिक्रम होया हैगा आ। तो इस सारे कासे नूं वख-वख पोलीटिकल पार्टियां, सब तो सानूं दुख इस गल दा आ जम्मू साहब जी कि पंजाब दीआं जिहड़ियां पोलीटिकल पार्टियां ने उहनां दा पंजाब नूं लै के जिहड़ा सोचण दी शक्ति हैगी आ जां नीति है, वह सेम है, पंजाब पक्षी नहीं हैगी। वो अपने जड़े अपने फायदे लिए अपने जड़े सियासी हित ने उन्होंने सामने रख के पंजाब नाल हरेक गदारी हरेक बदावा देने लिए तैयार ने, वो अपने छोटे जे जड़े पोलीटिकल बेनीफिट है उन्होंने सामने रखते हैं। असल च पंजाब पंजाबीयत ते सब तो पहला होनी चाहिए है। इत्थे दा जिहड़ा फैडरल ढांचा है, जिहड़े अधिकार माड़े मोटे बचे आ, हुण तां वैसे जम्मू साहब सारियां जिहड़ियां स्टेटां ने उन्होंने म्यूनसिपल कारपोरेशन वर्गियां बना दिता है, सारे अधिकार जिहड़े स्टेटां तों खोले गए आ। तो हुण तां जिहड़ी नैशनल जिहड़ी एजेंसी सिक्योरिटी है उहदे कोल सारा, उह किसे नूं बिना पुछिया किसे नूं अरैसट कर सकदी है, कितों सारियां उहदे कोल पावरां ने। तो पंजाब दी जिहड़ी पुलिस है उहदी कोई मथाज नहीं हैगी। सो ये कहना कि प्रधानमंत्री दे उत्ते कोई अटैक सी, जिस तरह का यतन किया जा रहा है बीजेपी के लीडरां वालों राष्ट्रीय मीडिया वालों कि वो साडा प्रधानमंत्री ते अटैक है जी, उन्होंने जिस तरह प्रचारिया ते प्रसारिया जा रहा है, ड्रामे तो बिना कुछ नहीं है। ये गल्लां तां होगियां, हुण फ्यूचर की होएगा, क्योंकि एक व्यक्ति ने सुप्रीम कोर्ट च पटीशन दायर करती है, इत्थे उन्हां दा वफद मिल चुका, अल्टीमेटली ये राष्ट्रपति राजवाल नूं वधेगा पंजाब जिस तरह के अंतरराष्ट्रीय हालात चल रहे ने, चाइना के नाल जिन्ना साडा तनाव चल रहा है, जिन्ना चाइना ने अपना आकोपाई होर एरिए दे उत्ते क्लेम वधा दिते है, उन्हां मद्देनज़र रखदियां जेकर सरकार इस तरह का एक्शन लैंदी है तो सब तो मूर्खाना एक्शन होएगा। इहनू मतलब कदी भी कोई सरकार है जिहड़े दूरदृष्टि माड़ी मोटी रखदी है वह एवें दे फैसले नहीं लएगी। दूसरी गल है कि अज दे दौर दे विच तुसीं जिहड़ा दिसदा माड़ा मोटा डेमोक्रेसी दा महंदरा है चेहरा आ उहनू खत्म करके ते दुनिया दे विच तुहाडी जिहड़ी आ उह बदनामी होर वधेगी। सो इस तरीके नाल मैनूं नहीं लगता सरकार एडा कोई मूर्खाना कदम चकेगी कि राष्ट्रपति राज लागू हुए जदों सरकार जिहड़ी आ इलैक्शनां दे विच चोन जाबता लगन दे विच कोई हफ्ता भी तो घट समा रहिंदा होवे, उस समय दा हालात नहीं कोई बनणगे। हाँ, इहदा ठीक है कि जिहड़ा एक टकराव हैगा सेंटर दे नाल बीजेपी दे नाल, उह बीजेपी अपना गुस्सा कढेगी जिस तरीके नाल अमरजेंसी दे वेले जिहड़ा टकराव पंजाब 'च होया सी उहदा रिजल्ट आउण वाले दहाकियां दे विच 80-व्यां दे विच असीं भोगिया आ। हो सकता है कि जिहड़ा कल प्रतिक्रम प्रधानमंत्री दा इत्थे फलाप होया आ, प्रधानमंत्री आने वाले समय दे विच पंजाब नाल कोई इस तरह के ऐलान करे, पर दूरदृष्टि ते जिहड़े अंतरराष्ट्रीय हालात ने वो इधर हुण अफोर्ड नहीं कर सकती जिहड़ी पंजाब हिंदुस्तान की सरकार है, उन्हूं पंजाब नूं जिहड़ा पलोसना पएगा, पंजाब नूं कुछ देना पएगा, ते वह जिहड़ा टकराव वाले हालात ने वो खत्म करने पैणगे। असी वड्डे तौर पर वधाई दिंदे आ साडा हिंदू समाज है जिहड़ा साडा भाईचारा है पंजाब दा, वह भाईचारे ने कल पूरा साथ दिता आ, उन्होंने पंजाबियों का साथ दिता आ, उन्होंने जिहड़ा पहला कहिंदा सीगा कि वह हमेशा सेंटर सरकार दे नाल केंद्र सरकार नाल खड़दा सी जिहड़ा साडा इत्थों दा समाज दा बहुत वड्डा हिस्सा आ, वह पहली वारी पंजाब दे हक च डट के खड़ा आ। इत्थे जिहड़ा ना साडे शो दा समां जिहड़ा समाप्त हुंदा, असी तुहाडे कोलों ते अपने दर्शकों कोलों लैने आग्या, कल फिर मिलांगे, बहुत बहुत धन्यवाद।